सारा काम बर्बाद हो गया दोस्तों। तुसी देख लो किवें आही पौली हाउस जिहदे विच आमदन सोची भी थी भी वधिया आमदन होगी 9 रुपया का, तो बई कहिंदा एक आह बीज पैंदा जिहड़ा खीरे का बीज लाया गया जिहदा जिहड़ा सीडलैस हुंदा गा, आह देख लो बई सारा बर्बाद हो गया भरावो। किसान जावे तो किधर नूं जावे, इधर नूं देख के रोण निकलदा भी की इहो करे। बई दा तां मन खराब होना ही होना सीगा, नाल साडा भी उरिया के मन खराब हो गया भी यार वो रब्बा तू आ की कहर करता, किसान का किन्ना नुकसान हो गया। आ जिहड़ी सीट आ ना बई किन्ने रुपये फुट हो गया सीट बई, नुकसान हो गया भारी बई यार, मैं कहना यार बड़ा बड़ा नुकसान हो गया दोस्तो। करता हूं समय तो रोन आदा नेरी आई है, मेरा आने नु जी नहीं करता, मेरा रोन आवे घरे ये मैनू कहता रोह ना जिदन नेरी आई, मैं हाथ बन्ना, मैं कहा अपना तो जी अपनी मजदूरी आ वह भी अपनी खराब हो जूगा, जिथे आप रोज जाना अपने काम करना 40 लाख रुपया ला के इतने भी आप काम करके दिखाई आपके माँ प्यो को रहेंगे, है ना माँ प्यो को रहेंगे आपकी धरती से आपकी जमीन च हर वक्त रहने गए। बिलकुल बी भी उत्थे किसी के थले रह के काम करना गा, उरे अपने को 10 मजदूर काम करते हैं, रुजगार चलता कलो चलो साढ़े ही नहीं कला ये घट्टो घट 10 घर का होर भी मजदूर भी रुजगार मिलता बी, है ना जी किसान मजदूर की सांझ आ गई वो बनी रही नवी चीज़ करद कोई खुशी मिलती है, पर यह जहाँ कुछ देख के तो भी हम सोचेगा भी बारे जाने ही ठीक है गा। एक भी रोने तो पहला लोग पहला टीचरें करी जाते ही लोग भी कह जे काम करना भी तू बारे बाग जाए बाग जाए। हाँ वो तो बोली उसे तो सारा ढह गया, सारा ढह गया, सारा ढह गया आंदे नु जब देखा सारे करेले खराब हो गए। करता हूँ समय तो रोन आ जिदन नेरी आई है, मेरा आने जी नहीं करता, मेरा रोन आवे घरे ये मैनू कहता रोह ना जिदन नेरी आई, मैं हाथ बन्ना, मैं कहा अपना तो जी अपनी मजदूरी आ वह भी अपनी खराब हो जूगा, जिथे आप रोज जाना अपने काम करना अपना तो वह भी महा कम खराब हो गया। ये कहना आप दुनिया नाल ही हाँ, महा जब आप उत्थे फड़ के अपने खाना गा उत्थे अपने जाना मेहनत करनी है गी अपने तो भी महा रब ने जमी हो कर बिल्कुल बेदा बड़ा धक्का करता है ना, धक्का होया जी सोचा है ती भी असि जिहदा देना लेना वह भी देवांगे, असि मेहनत मजदूरी करके काम करके भी असि पूरे करांगे, हुण साडा खर्चा भी नहीं पूरा हो रहा, खर्चा भी नहीं पूरा हो रहा, साडा बुरा हाल हो रहा। ਬੱਚਿਆਂ ਦਾ ਕਿਵੇਂ ਆ ਘਰੇ ਰੋਟੀ ਟੁੱਕਦਾ ਫਿਰ ਵੀ ਖਰਚਾ ਹੁਣ ਪੱਲੇ ਰੋਟੀ ਵੀ ਖਾਂਦੇ ਆਗੇ ਆਹੀ ਦਿਹਾੜੀ ਆ ਸਾਡੀ ਅਸੀਂ ਵਿਹਲੇ ਬੈਠੇ ਆ ਇਹਨਾਂ ਤੋਂ ਫੜ ਫੜ ਖਾਈ ਜਾਂਦੇ ਆ ਹੁਣ ਜਿੱਦਣ ਦੀ ਨੇਰੀ ਆਈ ਆ ਕੰਮ ਨਹੀਂ ਛੱਡ ਚੱਲੇ ਕੰਮ ਬੰਦ ਹੋ ਗਿਆ ਜਮੀ ਹਾਂਜੀ ਬੰਦ ਹੋ ਗਿਆ ਜਮੀ ਆਪਾਂ ਕਹਦੇ ਵੀ ਮਜ਼ਦੂਰ ਬੰਦਾ ਕਿੱਧਰ ਜਾਵੇ ਹਨਾ ਵੀ ਬਾਈ ਕਹਿੰਦਾ ਵੀ ਇੱਕ ਪਾਸੇ ਬੰਦੇ 38-40 ਲੱਖ ਰੁਪਏ ਲਾ ਕੇ ਬਾਹਰਲੇ ਦੇਸ਼ ਵਗ ਜਾਂਦੇ ਆ ਹਨਾ ਤੇ ਕਹਿੰਦਾ ਮੈਂ ਉਹੀ ਪੈਸਾ ਆਪਦੇ ਇੱਥੇ ਆਪਦੀ ਪੰਜਾਬ ਦੀ ਧਰਤੀ ਤੇ ਇਨਵੈਸਟ ਕਰਨ ਬਾਰੇ ਸੋਚਿਆ ਤੇ ਉਹਦਾ ਆ ਦੇਖ ਲਓ ਬਈ ਅੱਗੇ ਜਾ ਕੇ ਕੀ ਨੁਕਸਾਨ ਹੋਇਆ ਹਨਾ। ਜਿਹੜੇ ਲੋਕ ਜਵਾਕ ਬਾਹਰੇ ਜਾਂਦੇ ਨੇ ਹਾਂਜੀ ਸਾਡੇ ਘਰ ਦੇ ਮੈਨੂੰ ਕਹਿੰਦੇ ਤੂੰ ਬਾਹਰੇ ਵਗ ਜਾ, ਹਾਂਜੀ ਇੱਥੇ ਰੁਪਈਏ ਲਾ ਕੇ ਵੀ ਇੱਥੇ ਕੁਛ ਕਰਨਾ ਚਾਹਿਆ, ਹਾਂ ਮੈਨੂੰ ਹੋਰ ਵੀ ਬਹੁਤ ਟੀਚਰਾਂ ਕਰਦੇ ਨੇ ਪਿੰਡ ਦੇ ਲੋਕ ਵੀ ਐਂ ਕਰਕੇ ਆਏ ਆ, ਆਪਾਂ ਇੱਕ ਇਹ ਜਜ਼ਬਾ ਰੱਖਦੇ ਹਾਂ ਵੀ ਇੱਥੇ ਵੀ ਕੋਈ ਵੀ ਚੀਜ਼ ਕਰ ਸਕਦੇ ਹਾਂ। ਬਿਲਕੁਲ ਵੀ ਇੱਥੇ ਕੋਈ ਨਾ ਕੋਈ ਕਿ ਵੀ ਬਾਹਰੇ ਜਾਣ ਵਾਲਾ ਕੰਮ ਸਹੀ ਆ, ਹਾਂ ਵੀ ਆਹ ਜੀ ਨੁਕਸਾਨ ਬੜਾ ਜ਼ਿਆਦਾ ਹੋ ਗਿਆ ਹਨਾ, ਬਾਹਰੇ ਬਾਹਰੇ ਸਰਕਾਰ ਦਾ ਇਹ ਚੀਜ਼ ਕੰਨੀ ਕੋਈ ਮਤਲਬ ਕਿ ਕੋਈ ਧਿਆਨ ਹੈ ਨਹੀਂਗਾ, ਬਸ ਕਹਿਣ ਕਹਾਉਣ ਦੀਆਂ ਗੱਲਾਂ ਨੇ ਬਸ ਵੀ ਜਿਵੇਂ। ਹਾਂਜੀ ਦੋਸਤੋ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਸੁਖੀ ਸ਼ੇਰਗਿੱਲ ਪਿੰਡ ਹਰੀਗੜ੍ਹ ਜ਼ਿਲ੍ਹਾ ਬਰਨਾਲਾ। ਦੋਸਤੋ ਅੱਜ ਮੈਂ ਇੱਕ ਕਿਸਾਨ ਵੀਰ ਕੋਲ ਆਇਆ ਬਰਨਾਲੇ ਜ਼ਿਲ੍ਹੇ ਦਾ ਗੁੰਮਟੀ ਪਿੰਡ ਹੈਗਾ, ਜਿੱਥੇ ਕਿਸਾਨ ਵੀਰ ਪਿਛਲੇ ਲੰਮੇ ਸਮੇਂ ਤੋਂ ਨਾ ਬਾਈ ਸਬਜ਼ੀਆਂ ਦੀ ਖੇਤੀ ਕਰ ਰਿਹਾ ਹਨਾ। ਸਬਜ਼ੀਆਂ ਇੱਕ ਤਾਂ ਉਹ ਹੁੰਦੀਆਂ ਨੇਗੀਆਂ ਜਿਹੜੀਆਂ ਆਪਾਂ ਖੁੱਲ੍ਹੇ ਆਸਮਾਨ ਦੇ ਵਿੱਚ ਲਾ ਲੈਂਦੇ ਹਾਂ ਹਨਾ, ਜਿਵੇਂ ਬਾਈ ਹੋਰਾਂ ਨੇ ਇੱਧਰ ਕਰੇਲੇ ਵਗੈਰਾ ਲਾਏ ਹੋਏ ਨੇਗੇ, ਤੁਸੀਂ ਦੇਖ ਸਕਦੇ ਹੋ ਅੱਜ ਆਪਾਂ ਗੱਲ ਕਰ ਰਹੇ ਹਾਂ ਕਿ ਜਿਵੇਂ ਪਿੱਛੇ ਜਣਾ 3-4 ਦਿਨ ਹੋ ਗਏ ਝੱਖੜ ਆਇਆ ਸੀਗਾ ਬਹੁਤ ਜ਼ਿਆਦਾ, ਜਿਹਨੇ ਹਰੇਕ ਜਗ੍ਹਾ 'ਤੇ ਪੂਰਾ ਫੁੱਲ ਨੁਕਸਾਨ ਕਰਤਾ। ਅਤੇ ਇੱਥੇ ਵੀ ਦੇਖੋ ਜਿਵੇਂ ਆਹ ਕਰੇਲਿਆਂ ਵਾਲੀ ਵੇਲ ਬਾੜ ਦੀ ਜੇ ਗੱਲ ਕਰੀਏ ਵੀ ਆਹ ਬਾਂਸ ਦੇ ਟੰਬੇ ਲਾ ਕੇ ਖੜ੍ਹੇ ਕਰੇ ਹੋਏ ਸੀ ਹੈ ਨਾ, ਸਾਰੀ ਹੋਰ ਤੱਕ ਡਿੱਗ ਪਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵੀਰ ਦਾ। ਇਹ ਤਾਂ ਇੱਕ ਉਹ ਨੁਕਸਾਨ ਆ ਗਿਆ ਵੀ ਚੱਲ ਜਿਹਨੂੰ ਕਿਸਾਨ ਥੋੜ੍ਹੇ ਜਿਹੇ ਰੁਪਈਏ ਲਾ ਕੇ ਫਿਰ ਵੀ ਪੂਰਤੀ ਕਰ ਲੂਗਾ ਹੈ ਨਾ। ਅਤੇ ਇੱਕ ਆਪਣੇ ਖੇਤੀਬਾੜੀ ਯੂਨੀਵਰਸਿਟੀਆਂ ਵੱਲੋਂ ਵੀ ਅਤੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਵੀ ਪੌਲੀ ਹਾਊਸ ਨੂੰ ਪ੍ਰਮੋਟ ਕਰਿਆ ਜਾ ਰਿਹਾ ਹੈ ਨਾ, ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਤੁਸੀਂ ਪੌਲੀ ਹਾਊਸ ਲਾਓ ਅਤੇ ਵੀ ਜਿਹੜਾ ਉਹਦੇ ਵਿੱਚ ਜਿਹੜੀ ਕਿਸਾਨਾਂ ਦੀ ਆਮਦਨ ਹੈ ਵੀ ਉਹ ਕਈ ਗੁਣਾ ਵੱਧ ਜਾਂਦੀ ਹੈਗੀ, ਵੀ ਤੁਸੀਂ ਆਫ ਸੀਜ਼ਨ ਦੇ ਵਿੱਚ ਕੰਮ ਕਰਕੇ ਉੱਥੇ ਸਬਜ਼ੀਆਂ ਪੈਦਾ ਕਰਕੇ
ਜਿਵੇਂ ਖੀਰੇ ਵਗੈਰਾ ਤੇ ਟਮਾਟਰ ਵਗੈਰਾ ਹੁੰਦੇ ਆਗੇ ਵੀ ਤੁਸੀਂ ਉਹ ਕਰ ਸਕਦੇ ਹੋ। ਤੇ ਅੱਜ ਦੋਸਤੋ ਆ ਜਿਹੜਾ ਪੌਲੀ ਹਾਊਸ ਕਿਸਾਨ ਵੀਰ ਦਾ ਪਿਆ ਹੋਇਆ ਨਾ, ਤੁਸੀਂ ਐਂ ਦੇਖੋ ਵੀ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਕਿਸਾਨ ਨੇ 38 ਲੱਖ ਰੁਪਈਆ ਲਾ ਕੇ ਇਹ ਪੌਲੀ ਹਾਊਸ ਤਿਆਰ ਕਰਿਆ। ਤੁਸੀਂ ਉਹ ਤੱਕ ਤੁਸੀਂ ਦੇਖ ਸਕਦੇ ਹੋਗੇ ਵੀ ਇਹ ਪੂਰਾ 1 ਏਕੜ ਦੇ ਵਿੱਚ ਆ, ਹੈ ਨਾ। ਪਰ ਉਸ ਰਾਤ ਜਿਹੜੀ ਆਪਾਂ ਕਹਿ ਦਈਏ ਵੀ ਕੁਦਰਤੀ ਕਰੋਪੀ ਆਈ, ਇਹ ਕਿਤੇ ਨਾ ਕਿਤੇ ਇਹਨੂੰ ਮੈਂ ਮੰਨਦਾ ਵੀ ਇਹਦਾ ਜ਼ਿੰਮੇਵਾਰ ਵੀ ਇਨਸਾਨ ਹੀ ਆ, ਹੈ ਨਾ। ਕਿਉਂ ਆਪਾਂ ਕੁਦਰਤ ਦੇ ਨਾਲ ਖਿਲਵਾੜ ਕਰੀ ਜਾਂਦੇ ਹਾਂ, ਕੁਦਰਤ ਤੋਂ ਉਲਟ ਜਾ ਕੇ ਕੰਮ ਕਰਦੇ ਹਾਂਗੇ। ਆਪਾਂ ਕਹਿੰਦੇ ਹਾਂ ਵੀ ਰੱਬ ਨਾਲ ਮੱਥਾ ਲਾਉਣ ਵਾਲਾ ਕੰਮ ਹੋ ਜਾਂਦਾ, ਹੈ ਨਾ। ਅਤੇ ਉਹਦਾ ਖਮਿਆਜਾ ਭੁਗਤਣਾ ਕਿਹਨੂੰ ਪੈਂਦਾ? ਉਹ ਵੀ ਆਪਾਂ ਨੂੰ ਭੁਗਤਣਾ ਪੈਂਦਾ। ਪਰ ਜਦੋਂ ਕਿਸੇ ਦੀਆਂ ਕੀਤੀਆਂ ਹੋਈਆਂ ਦੀਆਂ ਗਲਤੀਆਂ, ਆਪਾਂ ਕਹਿੰਦੇ ਵੀ ਉੱਥੇ ਗਿੱਲੀ ਸੁੱਕੀ ਸਾਰੀ ਮੱਚਦੀ ਆ, ਹੈ ਨਾ, ਤਾਂ ਉੱਥੇ ਕਿਸਾਨਾਂ ਦਾ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਨੁਕਸਾਨ ਹੋਇਆ। ਆ ਜਾਓ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ, ਕਿਸਾਨ ਦਾ ਪੁੱਤਰ ਹੈ ਜਿਹਨੇ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਵੱਖਰਾ ਕਰਨਾ ਚਾਹਿਆ, ਸੋਚਿਆ ਵੀ ਕੁਛ ਵੱਖਰਾ ਕਰਾਂਗੇ ਅਤੇ ਮਹਿੰਗੇ ਭਾਅ 'ਤੇ ਇਹਦੇ ਵਿੱਚ ਜਿਹੜਾ ਖੀਰਾ ਗਾ, ਜਿਹਨੂੰ ਆਮ ਹੀ ਆਪਣੇ ਪੰਜਾਬ ਦੇ ਵਿੱਚ ਕਹਿ ਦਿੰਦੇ ਜੋ ਆਪਾਂ ਰੇਹੜੀਆਂ 'ਤੇ ਜਾਂ ਮੰਡੀਆਂ ਦੇ ਵਿੱਚ ਜਾਂਦੇ ਹਾਂਗੇ ਵੀ ਚੈਨਲ ਵਾਲਾ ਖੀਰਾ ਆਇਆ ਗਾ, ਹੈ ਨਾ, ਉਹ ਖੀਰਾ ਲਾਇਆ ਵਾ ਬਾਈ ਨੇ। ਅਤੇ ਜੇ ਬੀਜ ਦੀ ਗੱਲ ਕਰੀਏ ਬਾਈ, 1 ਲੱਖ ਰੁਪਈਏ ਤੋਂ ਪਲੱਸ ਉਹਦਾ ਬੀਜ ਹੀ ਆਇਆ ਗਾ, ਅਤੇ ਉਦੋਂ ਬਾਅਦ ਜਿਹੜੀ ਲੇਬਰ ਆ ਗਈ ਹੋਰ ਹੋ ਗਈ, ਉਹ ਖਰਚੇ ਪੈ ਗਏ। ਆਹ ਜਿਹੜਾ ਪੌਲੀ ਹਾਊਸ ਤੁਸੀਂ ਉੱਪਰੋਂ ਦੇਖ ਰਹੇ ਹੋਗੇ, ਮੈਂ ਕਿਸਾਨ ਵੀਰ ਆ ਮੇਰੇ ਨਾਲ ਬਾਈ ਗੁਰਪ੍ਰੀਤ ਸਿੰਘ ਖੜਾ, ਇਹਨਾਂ ਨਾਲ ਗੱਲਬਾਤ ਕਰ ਦਿਆਂਗੇ ਅਤੇ ਆ ਜਾਓ ਮੈਂ ਤੁਹਾਨੂੰ ਅੰਦਰੋਂ ਦਿਖਾਉਣਾ ਵੀ ਨੁਕਸਾਨ ਕਿੰਨਾ ਹੋਇਆ ਗਾ। ਗੁਰਪ੍ਰੀਤ ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ। ਅਤੇ ਬਾਈ ਪਿਛਲੇ ਕਿੰਨੇ ਸਮੇਂ ਤੋਂ ਬਾਈ ਸਬਜ਼ੀਆਂ ਦੀ ਖੇਤੀ ਕਰ ਰਹੇ ਹੋ ਬਾਈ? ਆਪਾਂ ਬਾਈ ਤਕਰੀਬਨ 10 ਸਾਲ ਹੋ ਗਏ ਸਬਜ਼ੀਆਂ ਦੀ ਖੇਤੀ ਕਰਦੇ ਨੂੰ। ਅੱਛਾ, 10 ਸਾਲ ਤੋਂ ਕਰ ਰਹੇ ਹੋ ਬਾਈ? ਇਹਨੂੰ ਆਪਣੇ ਨੂੰ 8 ਸਾਲ ਹੋ ਗਏ ਦਾ ਇਹਨੂੰ। ਅੱਛਾ, ਪੌਲੀ ਹਾਊਸ ਹੁੰਦਾ ਇਹਨੂੰ 8 ਸਾਲ ਹੋ ਗਏ ਹੈ, ਠੀਕ ਹੈ। ਅਤੇ ਬਾਈ ਹਰੇਕ ਵਾਰ ਵਧੀਆ ਸਬਜ਼ੀ ਲੈਂਦੀ ਇਹਦੇ ਵਿੱਚ, ਜਿਵੇਂ ਆਪਣੀਆਂ ਸਰਕਾਰਾਂ ਕਹਿੰਦੀਆਂ ਨੇ ਵੀ ਬਹੁਤ ਵਧੀਆ ਮੁਨਾਫੇ ਵਾਲੀ ਉਹ ਹੈਗੀ? ਹਾਂਜੀ ਹਾਂ, ਵਧੀਆ ਰਹਿੰਦੀਆਂ ਨੇ। ਕਈ ਵਾਰੀ ਚਲੋ ਐਂ ਹੁੰਦਾ ਵੀ ਝਾੜ ਵੱਧਦਾ ਘੱਟਦਾ ਰਹਿੰਦਾ, ਹਾਂ, ਰੇਟ ਉੱਤੇ ਥੱਲੇ ਆ ਜਾਂਦਾ, ਹੈ ਨਾ। ਅਤੇ ਆਹ ਜਿਹੜੀ ਫਸਲ ਲਾਈ ਵੀ ਆ ਬਾਈ, ਇਹ ਉਹੀ ਖੀਰਾ ਗਾ? ਹਾਂਜੀ, ਉਹੀ ਖੀਰਾ ਗਿਆ ਜਿਹੜੇ ਲੋਕ ਕਹਿੰਦੇ ਨੇ ਵੀ ਚੈਨ ਵਾਲਾ ਖੀਰਾ, ਜਿਹੜਾ ਚੈਨ ਵਾਲਾ ਹੈ ਹੁੰਦਾ ਆਪਣੀ ਧਰਤੀ ਦੀ ਆ। ਕਈ ਵਾਰੀ ਅੱਛਾ ਮੰਡੀ ਦੇ ਵਿੱਚ ਵੀ ਬਹਿਸ ਹੋਈ, ਪਰ ਮੰਡੀ ਦੇ ਵਿੱਚ ਜਾ ਕੇ ਕਹਿ ਦਿੰਦੇ ਵੀ ਚੈਨਾ 'ਚ ਆਉਂਦਾ, ਹੈ ਨਾ, ਉਦੋਂ ਬਹੁਤ ਦੁੱਖ ਜਿਹਾ ਲੱਗਦਾ ਵੀ ਹੁੰਦਾ ਵੀ, ਹਾਂ ਵੀ ਯਾਰ ਕਰਦੇ ਆਪਣੇ ਕਿਸਾਨ ਪੈਦਾ ਕਰਦੇ ਨੇ। ਅਤੇ ਬਾਈ ਇੱਥੇ ਲਾਈਏ ਵੀ ਬੀਜ ਤੋਂ ਬਿਨਾਂ ਹੋਰ ਕੀ ਖਰਚਾ ਆ ਗਿਆ ਜਿਹੜਾ ਇਦੋਂ ਪਹਿਲਾਂ ਖਰਚਾ ਪੈ ਚੁੱਕਿਆ ਬਾਈ? ਬੀਜ ਤੋਂ ਬਿਨਾਂ ਜੀ ਮਤਲਬ ਕਿ ਸਾਰੀਆਂ ਬੇਲਾਂ ਪਹਿਲਾਂ ਵਾਲੀਆਂ ਜਿਹੜੀਆਂ ਹੋ ਗਈਆਂ ਡੈਮੇਜ ਹੋ ਗਈਆਂ ਉਹ ਬਾਹਰੇ ਕੱਢੀਆਂ। ਅੱਛਾ, ਲੇਬਰ ਨੇ 10 ਦਿਨ ਲੱਗ ਗਏ ਅਤੇ ਮੁੜ ਕੇ ਸਾਰਾ ਤਿਆਰ ਕੀਤਾ। ਆਹ ਚਲੋ ਅੱਧੇ ਬਣ ਜਾਂਦੇ ਨੇ ਟਰੈਕਟਰ ਨਾਲ, ਬੈਡ ਹੋਰ ਪੈਂਦੀਆਂ ਉਸ ਨਾਲ ਪੈਂਦੀਆਂ, ਹੈ ਨਾ। ਹਾਂਜੀ ਹਾਂ, ਮੁੜ ਪਹਿਲਾਂ ਪੂਰਾ ਫੁੱਲ ਖਰਚਾ ਹੀ ਹੋ ਚੁੱਕਿਆ ਕੁੱਲ, ਹੈ ਨਾ, ਖਰਚਾ ਹੋ ਸਕਿਆ ਜੀ। ਮਤਲਬ ਕਿ ਵੀ ਧਰਤੀ ਤੇ ਨੋਟ ਖੰਡਿਆਂ ਵਾਲੀ ਗੱਲ ਆ ਵੀ ਬਾਅਦ ਚੋਂ ਇਕੱਠੇ ਹੋਣ, ਉਹ ਜਿਵੇਂ ਕਹਿੰਦੇ ਵੀ ਧਰਤੀ ਦੇ ਨੋਟ ਖੰਡਿਆ ਤੇ ਇੱਕ ਵਾਰੀ, ਪਰ ਉਹ ਇਕੱਠੇ ਕਰਨ ਤੋਂ ਪਹਿਲਾਂ ਆਹ ਦੇਖ ਲਓ ਬਾਈ ਉੱਪਰ ਤੁਸੀਂ ਸਾਰਾ, ਹੈ ਨਾ, ਕਿਵੇਂ ਕੁਦਰਤ ਦਾ ਜਿਹੜਾ ਕਹਿਰ ਆ ਉਹ ਵਰਸਿਆ ਬਾਈ। ਹੁਰੀ ਇਸ ਵਿਧੀ ਰਾਹੀਂ ਇੱਕ ਪਾਣੀ ਬਚਾਉਣ ਵਾਲਾ ਕੰਮ ਵੀ ਕਰ ਰਹੇ ਨੇ, ਹੈ ਨਾ, ਕਿਉਂ ਡ੍ਰਿਪ ਸਿਸਟਮ ਰਾਹੀਂ ਪਾਣੀ ਜਾਂਦਾ। ਆਹ ਜਿਹੜੀਆਂ ਪਾਈਪਾਂ ਲਾਈਆਂ ਵੀਆਂ ਨੇ ਜਿੱਥੇ ਕਿ ਬੂਟੇ ਨੂੰ ਜ਼ਰੂਰਤ ਆ ਉਹਨਾਂ ਕੋਲ ਪਾਣੀ ਪੈਂਦਾ, ਕੋਈ ਭਰ ਕੇ ਪਾਣੀ ਨਹੀਂ ਲੱਗਦਾ, ਅਤੇ ਉੱਪਰ ਫਿਰ ਪਫਾਰਾ ਸਿਸਟਮ ਲਾਇਆ ਹੋਇਆ ਗਾ। ਅਤੇ ਵੀ ਕਹਿੰਦੇ ਵੀ ਇੱਕ ਤਾਂ ਕਿਸਾਨ ਕੰਮ ਕਰ ਰਿਹਾ ਗਾ, ਹੈ ਨਾ, ਵੀ ਜਿਹਦੇ ਨਾਲ ਵਾਤਾਵਰਨ ਨੂੰ ਕੋਈ ਨੁਕਸਾਨ ਨਾ ਹੋਵੇ ਅਤੇ ਆਪਣੇ ਲੋਕਾਂ ਦੇ ਘਰਾਂ ਤੱਕ ਜਿਹੜੀ ਚੀਜ਼ ਹੈਗੀ ਉਹ ਵਧੀਆ ਪੈਦਾ ਹੋਵੇ, ਹੈ ਨਾ। ਪਰ ਉੱਤੋਂ ਜਦੋਂ ਬਈ ਇਹੋ ਜਿਹੀ ਕੁਦਰਤੀ ਕਰੋਪੀ ਆ ਜਾਂਦੀ ਆ ਤਾਂ ਉਦੋਂ ਫਿਰ ਬਾਹਲਾ ਜਾ ਕੇ ਕਿਸਾਨ ਦਾ ਮਨ ਟੁੱਟਦਾ। ਅਤੇ ਇਹ ਬਈ ਉਸੇ ਰਾਤ ਨੂੰ ਹੀ ਹੋਇਆ ਸਾਰਾ? ਉਸੇ ਰਾਤ ਤੋਂ ਹੀ ਹੋਇਆ ਬਾਈ। ਇਦੋਂ ਪਹਿਲਾਂ ਤਾਂ ਨਹੀਂ ਕਦੇ ਕੋਈ ਐਡਾ ਨੁਕਸਾਨ ਹੋਇਆ? ਇਦੋਂ ਪਹਿਲਾਂ ਚਲੋ ਚਲੋ ਜਿਵੇਂ ਇਹਦੀ ਸੀਟ ਦੀ ਮਿਆਦ ਹੁੰਦੀ ਆ 4-5 ਸਾਲਾਂ ਬਾਅਦ, ਉਹ ਤਾਂ ਹੋਣਾ ਹੀ ਹੋਣਾ। ਹਾਂਜੀ ਹਾਂਜੀ, 1 ਸਾਲ ਕੁ ਹੋਇਆ ਪਵਾਈ ਸੀ ਅਸੀਂ, ਇਹ ਹਜੇ 1 ਸਾਲ ਪਹਿਲਾਂ ਹੀ ਪਵਾਈ ਸੀ। ਕੀ ਖਰਚਾ ਕੀ ਖਰਚੇ ਦੇ ਪਵਾਈ ਸੀ ਬਾਈ ਆਪਾਂ ਸਾਰੀ? ਇਹ ਜੀ ਮਤਲਬ ਕਿ ਆਪਾਂ 5 ਲੱਖ ਰੁਪਏ ਦੀ ਆ ਸੀਟ ਹੋਣੀ ਆ, ਆ ਜਿਹੜੀ ਉੱਪਰ ਪਾਈ ਵੀ ਹੈਗੀ, ਠੀਕ ਆ ਬਾਈ। ਬਾਕੀ ਲੋਕ ਵਗੈਰਾ ਹੁੰਦੇ ਨੇ 1 ਲੱਖ ਰੁਪਏ ਤੋਂ ਉੱਪਰ, ਜ਼ਿਆਦਾ ਇਹਦੀ ਲੇਬਰ ਪੈ ਜਾਂਦੀ ਹੈ ਜਿਹੜੀ ਪਾਉਂਦੀ ਆ ਸੀਟ। ਆਮ 1 ਲੱਖ ਰੁਪਏ ਤੋਂ ਉੱਪਰ ਇਕੱਲੀ ਲੇਬਰ ਪੈ ਜਾਂਦੀ ਹੈ ਸੀਟ ਪਾਉਣ ਵਾਲਿਆਂ ਦੀ? ਉਹ ਵੀ ਉੱਪਰਲੀ ਦੀ, ਜੇ ਸਾਰੇ ਦਾ ਕਰਾਉਣਾ ਇਹ ਤਾਂ 2.5 ਜਾਂ 3 ਦੇ ਤਕਰੀਬਨ ਲੈਂਦੇ ਨੇ, ਠੀਕ ਹੈ। ਅਤੇ ਜੇ ਆਪਾਂ ਹੁਣ ਦੇਖੀਏ ਬਾਈ, ਹੈ ਨਾ, ਜਿਵੇਂ ਹੋ ਤੱਕ ਧੁਰ ਤੱਕ ਜਿੰਨਾ ਆਪਣਾ ਪੌਲੀ ਹਾਊਸ ਆ ਵੀ ਸਾਰਾ ਖਰਾਬ ਹੋਇਆ ਪਿਆ, ਹੈ ਨਾ, ਆਪਾਂ ਕਹਿ ਦਈਏ ਵੀ ਟੋਟਲੀ ਮੁਰੰਮਤ ਹੋ ਭਾਲਦਾ ਹੁੰਦਾ, ਹੈ ਨਾ। ਹਾਂਜੀ ਹਾਂ। ਅਤੇ ਤੁਹਾਡੇ ਹਿਸਾਬ ਨਾਲ ਬਾਈ ਕਿੰਨਾ ਖਰਚਾ ਆ ਜੂਗਾ? ਅਤੇ ਜੇ ਆਪਾਂ ਮੋਟਾ ਮੋਟਾ ਜਾਂ ਲਾਈਏ ਵੀ ਤੁਹਾਡੇ ਅਕੋਰਡਿੰਗ ਵੀ ਕਿੰਨੀ ਜਗ੍ਹਾ ਬਣਦੀ ਆ ਬਾਈ? ਮੋਟਾ ਮੋਟਾ ਬਾਈ ਇਹ ਤੇ ਆ ਜਾਓ ਬਾਈ ਅੱਗੇ ਵੀ ਦਿਖਾ ਦਈਏ, ਤਕਰੀਬਨ ਮੰਨ ਕੇ ਚੱਲੋ 10 ਤੋਂ 12 ਲੱਖ ਰੁਪਈਆ ਤਕਰੀਬਨ ਆ ਹੀ ਜਾਂਦਾ ਇਹ ਤੇ ਖਰਚਾ। ਅੱਛਾ ਬਾਈ, ਵੀ ਜਿਹੜਾ ਹੁਣ ਆਪਾਂ ਕਹਿ ਦਈਏ ਵੀ ਨੁਕਸਾਨ ਹੋ ਗਿਆ,
बाकी दूजा नंबर अपनी सरकार जेडे लोग जवाक बारे जांदे ने हांजी साडे घर दे मैनूं कहिंदे तू बारे वग जा असीं इत्थे रुपये ला के भी इत्थे कुछ करना चाहिया हां मैनूं होर भी बहुत टीचरां करदे ने पिंड दे लोग भी ऐ ऐ करके आए आ आपां इक इह जज्बा रखदे आ भी इत्थे भी कोई भी चीज कर सकदे बिलकुल भी इत्थे कोई ना कोई इह के भी बारे जाण वाला कम सही आ हां भी आ जी नुकसान बड़ा ज्यादा हो गया है ना बारे ना जाओ ते इत्थे भाई उदों अपना कुल छोटा किन्ना खर्चा हो गया सीगा भाई टोटल ਉਦੋਂ ਬਾਈ ਆਪਣਾ ਇਹ 38 ਲੱਖ ਰੁਪਇਆ ਵਾਂਗੂ ਖਰਚਾ ਆਇਆ ਤਕਰੀਬਨ 40 ਵਾਂਗੂ ਹੀ ਆ ਗਿਆ ਸੀ ਹੋਰ ਖਰਚੇ ਆਪ ਨੂੰ ਪੈ ਗਏ ਸੀ ਕੁਛ ਇਹਦੇ ਠੀਕ ਹੈ ਹੋਰ ਜਿਵੇਂ ਲੋਨ ਲਾਣ ਕਰਿਆ ਉਹਨਾਂ ਨੇ ਉਹਦਾ ਵਿਆਜ ਪਈ ਗਿਆ 6-7 ਮਹੀਨੇ ਸਾਤੋਂ ਭਰਿਆ ਨਹੀਂ ਗਿਆ ਅੱਛਾ ਇਹਦੇ ਏਦਾਂ ਹੋ ਗਿਆ ਤੁਸੀਂ ਲਾ ਲਓ ਬਾਈ ਵੀ ਬਾਈ ਕਹਿੰਦਾ ਵੀ ਇੱਕ ਪਾਸੇ ਬੰਦੇ 38-40 ਲੱਖ ਰੁਪਇਆ ਲਾ ਕੇ ਬਾਹਰਲੇ ਦੇਸ਼ ਵਗ ਜਾਂਦੇ ਆ ਹਨਾ ਤੇ ਕਹਿੰਦਾ ਮੈਂ ਉਹੀ ਪੈਸਾ ਆਪਦੇ ਇੱਥੇ ਆਪਦੀ ਪੰਜਾਬ ਦੀ ਧਰਤੀ ਤੇ ਇਨਵੈਸਟ ਕਰਨ ਬਾਰੇ ਸੋਚਿਆ ਤੇ ਉਹਦਾ ਆਹ ਦੇਖ ਲਓ ਬਈ ਅੱਗੇ ਜਾ ਕੇ ਕੀ ਨੁਕਸਾਨ ਹੋਇਆ ਹਨਾ ਆ ਜਾਓ ਬਈ ਮੜਾ ਜਾ ਉਹ ਵੀ ਦਿਖਾਇਆ ਜੀ ਸਾਰਾ ਹਨਾ ਮਣੀ ਉੱਪਰੋਂ ਦਿਖਾ ਦੀ ਬਈ ਸਾਰਾ ਵੀ ਦੇਖ ਲਓ ਬਈ ਯਾਰ ਕਿਵੇਂ ਸਾਰੀ ਸੀਟ ਬਈ ਕਿਸਾਨ ਗੁਰਪ੍ਰੀਤ ਸਿੰਘ ਦੀ ਬਈ ਖਰਾਬ ਹੋ ਚੁੱਕੀ ਹੈ ਤੇ ਬਾਈ ਕਹਿੰਦਾ ਵੀ ਹੁਣ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਜੇ ਇਹੀ 40 ਲੱਖ ਰੁਪਇਆ ਮੈਂ ਕਿਸੇ ਵਿਦੇਸ਼ ਜਾਣ ਵਾਸਤੇ ਲਾਉਂਦਾ ਤਾਂ ਉੱਥੇ ਘੱਟੋ ਘੱਟ ਇਹ ਨੁਕਸਾਨ ਤਾਂ ਨਹੀਂ ਸੀ ਹੋਰ ਤਾਂ ਹੋਰ ਬਾਈ ਜੀ ਇਹਦੇ ਨਾਲ ਆਪਣੇ ਘੱਟੋ ਘੱਟ 10-12 ਮਜ਼ਦੂਰਾਂ ਦਾ ਵੀ ਰੋਜ਼ਗਾਰ ਗਿਆ ਅੱਛਾ ਜੀ ਹੋਰ ਤਾਂ ਹੋਰ ਉਹ ਮੇਰੇ ਆਉਣ ਤੋਂ ਪਹਿਲਾਂ ਉਰੇ ਤੜਕੇ ਮੈਂ 6 ਵਜੇ ਆਇਆ ਮੇਰੇ ਆਉਣ ਤੋਂ ਪਹਿਲਾਂ ਉਰੇ 4 ਵਜੇ ਆ ਕੇ ਇੱਥੇ ਆ ਕੇ ਦੇਖੀ ਜਾਂਦੇ ਸੀ ਕਹਿੰਦੇ ਯਾਰ ਬਸ ਗਿਆ ਕੰਮ ਉਹ ਬੈਠੇ ਨੇ 4 ਬੰਦੇ ਹੋਰ ਸੀਗੇ ਉਹਨਾਂ ਨੇ ਵੀ ਆਸ ਲਾਈ ਹੁੰਦੀ ਆ ਹਨਾ ਉਹ ਅਜੇ ਉਹ ਮੈਨੂੰ ਕਹਿੰਦੇ ਵੀ ਤੂੰ ਵੀ ਸਬਜ਼ੀ ਲਾ ਹੋਰ ਆਪਾਂ ਕੰਮ ਚਲਾਉਣੇ ਹਰ ਵਾਰ ਕਹਿੰਦੇ ਰਹਿੰਦੇ ਨੇ ਮੈਨੂੰ ਵੀ ਕੰਮ ਵਧਾ ਕਹਿੰਦੇ ਵੀ ਚੱਲ ਖੀਰੇ ਦਾ ਕੰਮ ਲਾ ਲੈ ਚ ਸਾਂ ਸੂ ਹੋ ਜਾਂਦੀ ਆ ਵੀ ਚੱਲ ਕਰਨਾ ਸੌਖਾ ਥੋੜ੍ਹਾ ਜਿਹਾ ਠੀਕ ਹੈ ਵੀ ਚੱਲ ਕਹਿੰਦਾ ਆਪਾਂ ਬਾਹਰੇ ਨਹੀਂ ਲਾਉਂਦੇ ਹੁਣ ਮੈਂ ਵੀ ਚੱਲ ਆਪਾਂ ਗਰਮੀ 'ਚ ਲਾ ਕੇ ਦੇਖ ਲੈਂਦੇ ਇੱਕ ਵਾਰੀ ਕਹਿੰਦੇ ਸੀ ਵੀ ਚੌਲਾਂ ਚੂਲਾਂ ਦਾ ਨਹੀਂ ਪੰਗਾ ਲੈਂਦੇ ਲੇਬਰ ਵਾਲੇ ਕਹਿੰਦੇ ਹਾਂ ਮੈਂ ਵੀ ਚਲੋ ਠੀਕ ਆ ਉਹ ਕਹਿੰਦੇ ਵੀ ਸਿਆਣਾ ਸੂਣਾ 'ਚ ਵੀ ਜਦੋਂ ਵਿਹਲਾ ਟਾਈਮ ਆ ਹਾਂਜੀ ਕੰਮ ਦੇਣ ਦੀ ਉਹ ਰੱਖਦੇ ਆ ਇਕੱਲਾ ਅਸੀਂ ਐਂ ਨਹੀਂ ਰੱਖਦੇ ਵੀ ਸਬਜ਼ੀ ਲਾ ਕੇ ਵੀ ਸਾਨੂੰ ਹੀ ਮੁਨਾਫਾ ਹੋਵੇ ਹਾਂ ਸਾਨੂੰ ਦੇਖ ਕੇ ਇਧਰ ਵਾਲੇ ਵਾਲੇ ਅਸੀਂ ਵੀ ਲੱਗ ਗਏ ਸੀ ਯਾਰ ਬਈ ਜਿਹੜੀ ਸਭ ਤੋਂ ਵੱਡੀ ਗੱਲ ਆ ਨਾ ਵੀ ਕਿਸਾਨ ਦਾ ਨੁਕਸਾਨ ਤਾਂ ਹੋਣ ਵਾਲਾ ਹੋ ਗਿਆ ਜਿਹੜੀ ਕੁਦਰਤ ਨੇ ਕਹਿਰ ਮਚਾਇਆ ਹਨਾ ਨਾਲ ਜਿਹੜੇ ਬਾਈ ਲੇਬਰ ਵਾਲੇ ਨੇ ਬਾਪੂ ਆ ਜਾਓ ਇੱਧਰ ਨੂੰ ਆ ਜਾ ਭੈਣੇ ਤੂੰ ਵੀ ਆ ਜਾ ਜਿਹੜੇ ਬਾਈ ਬਾਈ ਨਾਲ ਲੇਬਰ ਵਾਲੇ ਨੇ ਨਾ ਇਹਨਾਂ ਦਾ ਵੀ ਆਪਾਂ ਕਹਿ ਦਈਏ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹਨਾ ਮੈਂ ਇੱਧਰ ਬਾਈ ਹੋਰਾਂ ਨੂੰ ਪੁੱਛਦਾ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਅਤੇ ਬਾਈ ਜਿਵੇਂ ਬਾਈ ਨੇ ਦੱਸਿਆ ਵੀ ਉਦੋਂ ਜਿੱਦਣ ਨੁਕਸਾਨ ਹੋਇਆ ਹਨਾ ਕਹਿੰਦਾ ਵੀ ਤੁਸੀਂ ਸਭ ਤੋਂ ਪਹਿਲਾਂ ਸੁਨੇਹਾ ਆ ਗਏ ਸਵੇਰੇ ਆ ਗਏ ਸੀ ਤੜਕੇ ਆ ਗਏ ਤੇ ਜੀ ਅੱਛਾ ਮੇਰੀ ਆਈ ਆ 12 ਵਜੇ ਰਾਤ ਨੂੰ ਹਾਂ ਅਤੇ ਨੁਕਸਾਨ ਬਹੁਤ ਕਰਿਆ ਜੀ ਤੇ ਕਿੰਨੇ ਸਮੇਂ ਤੋਂ ਇੱਥੇ ਬਾਈ ਨਾਲ ਕੰਮ ਕਰ ਰਹੇ ਹੋ ਬਾਈ 4 ਸਾਲ ਹੋ ਗਏ ਜੀ 4 ਸਾਲ ਹੋ ਗਏ ਤੇ ਇਸ ਵਾਰ ਵੀ ਜਿਵੇਂ ਬਾਈ ਕਹਿੰਦਾ ਵੀ ਤੁਸੀਂ ਕਿਹਾ ਸੀਗਾ ਵੀ ਇੱਥੇ ਬਾਈ ਖੀਰਾ ਖੂਰਾ ਲਾਓ ਹਨਾ ਹਾਂਜੀ ਸਾਰਾ ਉਹ ਕਰੋਗੇ ਹਾਂਜੀ ਤੇ ਬਹੁਤ ਆਸਾਂ ਹੁੰਦੀਆਂ ਨੇ ਬੰਦੇ ਨੂੰ ਬਾਈ ਹਨਾ ਵੀ ਯਾਰ ਜੇ ਆਪਾਂ ਕਿਤੇ ਕੋਈ ਲੇਬਰ ਤੇ ਕੰਮ ਕਰਦੇ ਆ ਕੋਈ ਉਹ ਹੈ ਕੀ ਸੋਚਿਆ ਪਿਆ ਸੀ ਬਾਈ ਵੀ ਜਿਹੜਾ ਖੀਰੇ ਦੀ ਕਮਾਈ ਆਊਗੀ ਅੱਗੇ ਕੰਮ ਕਰੋਗੇ ਬਾਈ ਕੋਲੇ ਸੋਚਿਆ ਤਾਂ ਇਹ ਜੀ ਵੀ ਕੰਮ ਚੱਲੂਗਾ ਵਧੀਆ ਜੀ ਬਈ ਕੰਮ ਕਾਰ ਚੱਲੀ ਜਾਂਦਾ ਵਧੀਆ ਇੱਕ ਤਰ੍ਹਾਂ ਬਾਈ ਨਿਹਾਲਾ ਉਦਣੇ ਉਹਦੇ ਕਣੀ ਦੇਖ ਕੇ ਰੋਂ ਨਿਕਲਣ ਵਾਲਾ ਕੰਮ ਹੋ ਜਾਂਦਾ ਹਨਾ ਹਾਂਜੀ ਵੀ ਯਾਰ ਬੜਾ ਨੁਕਸਾਨ ਹੋ ਗਿਆ ਹਾਂਜੀ ਬਹੁਤ ਆਸਾਂ ਲਾਈਆਂ ਹੁੰਦੀਆਂ ਨੇ ਹਨਾ ਵੀ ਕੋਈ ਬੱਚਿਆਂ ਦੀ ਫੀਸ ਭਰਨੀ ਕੋਈ ਵਿਆਹ ਲੱਤਾ ਕਰਨਾ ਜਾਂ ਕੁਛ ਹੋਰ ਹਨਾ ਹਾਂਜੀ ਕੀ ਸੋਚਿਆ ਪਿਆ ਵੀ ਜੇ ਖੀਰੇ ਚੱਲਦੇ ਤਾਂ ਵੀ ਉਹਨੇ ਟਾਈਮ 'ਚ ਆਪਾਂ ਨੂੰ ਤੁਹਾਨੂੰ ਲੇਬਰ ਲੇਬਰ ਦੀ ਕੀ ਕਮਾਈ ਹੋ ਜਾਂਦੀ ਕਮਾਈ ਵਧੀਆ ਹੋ ਜਾਂਦੀ ਜੀ ਇੱਕ ਆਸਾਂ 'ਤੇ ਪਾਣੀ ਫਿਰ ਗਿਆ ਹਨਾ ਹਾਂਜੀ ਕੋਈ ਗੱਲ ਨਹੀਂ ਬਾਈ ਹੌਸਲਾ ਰੱਖੋ ਹਨਾ ਜਿਵੇਂ ਤੁਸੀਂ ਬਾਈ ਦੇ ਨਾਲ ਖੜੇ ਹੋ ਕੋਈ ਉਹ ਨਹੀਂ ਫਿਰ ਵੀ ਦਿਲ ਤਕੜਾ ਕਰਕੇ ਕੰਮ ਕਰੇ ਹਨਾ ਬਿਲਕੁਲ ਬਾਈ ਤੇ ਨਾਲ ਬਾਈ ਆ ਆਪਣਾ ਨੌਜਵਾਨ ਵੀਰ ਵੀ ਆ ਬਾਈ ਤੁਸੀਂ ਬਾਈ ਕੋਲ ਹੀ ਕੰਮ ਕਰਦੇ ਹੋ 5 ਸਾਲ ਹੋ ਗਏ ਬਾਈ ਆਪਣੇ ਕੰਮ ਕਰਦੇ ਨੂੰ 5 ਸਾਲ ਤੋਂ ਹਾਂਜੀ ਹਾਂ ਠੀਕ ਹੈ ਆਪਣਾ ਨੁਕਸਾਨ ਕਰਕੇ ਤਾਂ ਨੇਰੀ ਕਰਕੇ ਉਹਦੇ ਨੁਕਸਾਨ ਵਾਲਾ ਹੋ ਗਿਆ ਹੁਣ ਸਾਡਾ ਸਾਰਾ ਪਰਿਵਾਰ ਕੰਮ ਤੇ ਲੱਗਿਆ ਹੁੰਦਾ ਨਾ ਇਹ ਸਾਰਾ ਤੁਹਾਡਾ ਆਪਦਾ ਪਰਿਵਾਰ ਹੀ ਹੈਗਾ ਮੇਰਾ ਪਰਿਵਾਰ ਉਧਰ ਹੀ ਅੱਛਾ ਉਧਰ ਵੀ ਕਰੀ ਜਾਂਦੇ ਬਾਈ ਹੋਰ ਕੰਮ ਨਹੀਂ ਪਰਿਵਾਰ ਦਾ ਵੀ ਕੰਮ ਚੱਲੀ ਜਾਂਦਾ ਉਹਨਾਂ ਦੇਖ ਕੇ ਕਿੱਥੇ ਦਿਲ ਟੁੱਟ ਜਾਂਦਾ ਕੰਮ ਦੇ ਦਿਲ ਟੁੱਟ ਜਾਂਦਾ ਬਿਲਕੁਲ ਬਿਲਕੁਲ ਬਾਈ ਬਿਲਕੁਲ ਤੇ ਬਾਪੂ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੇ ਕੋਈ ਗੱਲ ਨੀ ਹਨਾ ਗੱਲ ਤਾਂ ਹੁਣ ਤੁਹਾਨੂੰ ਦਿਖਦੀ ਆ ਜੀ ਜੇ ਕੁਛ ਹੈਗਾ ਨੁਕਸਾਨ ਜਿੰਨਾ ਹੈਗਾ ਬਿਲਕੁਲ ਵੀ ਹੌਸਲਾ ਰੱਖੋ ਜਿਹੜੀ ਵੱਡੀ ਗੱਲ ਆ ਹਨਾ ਹੌਸਲੇ ਬਣਾ ਤਾਂ ਕੋਈ ਟਾਈਮ ਲੰਘਦਾ ਨਹੀਂ ਜੀ ਹਾਂ ਜਿਹੜਾ ਕੁਦਰਤ ਵਾਲੇ ਨੇ ਕਰਤਾ ਤਾਂ ਵਧੀਆ ਹੀ ਆ ਬਿਲਕੁਲ ਆਪਾਂ ਵਧੀਆ ਹੀ ਮੰਨੋ ਤੁਸੀਂ
ਖਬਰਾਂ ਚੰਗੇ ਨਹੀਂ ਹੋਗਾ ਖਾਨੀ ਮਾੜੇ ਨਹੀਂ ਹੋਇਆ ਇਹ ਨਹੀਂ ਪਤਾ ਬਸ ਐਂ ਵੀ ਇਹਦਾ ਇੱਕ ਕਿਸਾਨ ਮਜ਼ਦੂਰ ਦਾ ਦੋਸਤੋ ਦੇਖ ਲਓ ਦਿਲ ਹੀ ਐਡਾ ਵੱਡਾ ਹਨਾ ਕਹਿੰਦੇ ਵੀ ਪਰਮਾਤਮਾ ਨੇ ਜੋ ਕਰਤਾ ਚੱਲ ਵਧੀਆ ਹੀ ਆ ਵੀ ਕੀ ਪਤਾ ਉਹਨੇ ਜਿਹੜਾ ਕੁਛ ਕਰਿਆ ਕੀ ਦਾਤੇ ਨੇ ਕੀ ਸੋਚ ਕੇ ਉਹ ਕਰਿਆ ਹਨਾ ਕੀ ਉਹਨੂੰ ਮਨਜ਼ੂਰ ਸੀਗਾ ਕਿਉਂ ਅਖੀਰ 'ਤੇ ਗੱਲ ਉਹਦੇ 'ਤੇ ਉੱਪਰ ਵਾਲੇ 'ਤੇ ਆ ਕੇ ਮੁੱਕ ਜਾਂਦੀ ਆ ਵੀ ਉਹਦੇ ਬਿਨਾਂ ਕੋਈ ਹੈ ਨਹੀਂ ਹੀਲਾ ਕੋਈ ਹੋਰ ਬਿਲਕੁਲ ਬਾਈ ਅਤੇ ਨਾਲ ਗੁਰਪ੍ਰੀਤ ਖੜਾ ਗਾ ਅਤੇ ਗੁਰਪ੍ਰੀਤ ਬਾਈ ਟੋਟਲ ਕਿੰਨੇ ਕਿੱਲੇ ਸਬਜ਼ੀਆਂ ਦੀ ਖੇਤੀ ਕਰਦੇ ਹੋ ਬਾਈ ਆਪਾਂ ਜੀ ਮਤਲਬ ਕਿ ਹਰ ਵਕਤ ਆਪਣੇ 5 ਕਿੱਲੇ ਜਦੋਂ ਮਰਜ਼ੀ ਦੇਖ ਲਓ ਆ ਕੇ 5 ਕਿੱਲੇ ਹੋਣੇ ਹੀ ਹੋਣੇ ਨੇ ਆਪਣੇ ਵੀ 1 ਕਿੱਲਾ ਲਾ ਲਿਆ 1 ਖਰਾਬ ਹੋ ਗਿਆ ਪੱਟ ਤਾਂ ਲੱਗੇ ਹੀ ਰਹਿੰਦੇ ਹੈਗੇ ਠੀਕ ਆ ਬਾਕੀ ਗੱਲ ਜਿਹੜੀ ਆਪਾਂ ਸਰਕਾਰ ਕਹਿੰਦੇ ਵੀ ਆਪਾਂ ਆਹ ਚੀਜ਼ਾਂ ਐਂ ਕਰੋ ਮੈਨੂੰ ਬਹੁਤ ਚਿਰ ਹੋ ਗਿਆ 8-9 ਸਾਲ ਹੋ ਗਏ ਮੇਰਾ ਜਾਣੀ ਕਿ ਜਿੰਨਾ ਕੁ ਆਪਣਾ ਤਜਰਬਾ ਲੇਬਰ ਦੇ ਸਿਰ ਤੇ ਵੀ ਤਜਰਬਾ ਹੁੰਦਾ ਆਪਣਾ ਪਰ ਸਰਕਾਰ ਦਾ ਇਹ ਚੀਜ਼ ਕੱਲੀ ਕੋਈ ਮਤਲਬ ਕਿ ਕੋਈ ਧਿਆਨ ਹੈ ਨਹੀਂ ਗਾ ਕਹਿਣ ਕਹਾਉਣ ਦੀਆਂ ਗੱਲਾਂ ਨੇ ਬਸ ਵੀ ਜਿਵੇਂ ਮੰਨ ਲਈ ਪਹਿਲਾਂ ਤਾਂ ਆਪਾਂ ਚੱਲ ਪਹਿਲਾਂ ਵਾਲੀਆਂ ਸਰਕਾਰਾਂ ਹੁੰਦੀਆਂ ਸੀ ਹਨਾ ਜਿਵੇਂ ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਆ ਆਪਣੇ ਕਰੇਲਾ ਲਾਇਆ ਹੋਇਆ ਗਾ ਉਹਦੇ ਥੱਲੇ ਵੀ ਜਾ ਕੇ ਦੇਖ ਲਓ ਆਪਾਂ ਆਪਣੇ ਖਰਚੇ ਤੇ ਡ੍ਰਿਪ ਪਾਈ ਹੋਈ ਆ ਥੱਲੇ ਆਪਦੇ ਖਰਚੇ ਤੇ ਪਾਈ ਆ ਆਪਦੇ ਖਰਚੇ ਉਹਦੇ ਤੇ ਜਿਵੇਂ ਸਰਕਾਰ ਵੱਲੋਂ ਬਈ ਮਤਲਬ ਵੀ 80-85% ਸਬਸਿਡੀ ਹੈਗੀ ਹਾਂਜੀ ਹਾਂ ਤੇ ਉਹ ਨਹੀਂ ਵਰਤੀ ਤੁਸੀਂ ਸਬਸਿਡੀ ਭਰੀ ਹੋਈ ਹੈ ਜੀ ਕੋਈ ਮਤਲਬ ਕਿ ਕੋਈ ਚੰਗੇ ਤਰੀਕੇ ਨਾਲ ਆਉਂਦੀ ਨਹੀਂ ਆ ਹੁਣ ਇਹਦੇ ਕਰੇਲੇ ਦੀ ਭਰੀ ਆ ਪਰ ਸਬਸਿਡੀ ਆਈ ਨਹੀਂ ਇਹਦੀ ਹਜੇ ਤੱਕ ਆਈ ਨਹੀਂ ਜਿਵੇਂ ਆਪਣੇ ਬਰਨਾਲੇ ਜਿਹੜੇ ਚ ਬਾਗਬਾਨੀ ਡਿਪਾਰਟਮੈਂਟ ਆ ਉਹਨਾਂ ਕੋਲੇ ਪਹੁੰਚ ਕਰੀਆ ਤੁਸੀਂ ਇਹ ਉਹਨਾਂ ਦੇ ਥਰੂ ਹੀ ਲਾਈ ਅੱਜ ਉਹਨਾਂ ਦੇ ਥਰੂ ਹੀ ਅੱਛਾ ਹਾਂ ਹਾਂ ਉਹਨਾਂ ਦੇ ਉਹ ਕੀ ਕਹਿੰਦੇ ਫਿਰ ਅੱਛਾ ਤੇ ਹਜੇ ਉਹਨਾਂ ਨੂੰ ਪੁੱਛਣਾ ਗਾ ਜਾ ਕੇ ਵੀ ਆਈ ਕਾਹਤੋਂ ਨਹੀਂ ਆ ਇੱਧਰ ਹੀ ਬਸ ਉਲਝ ਗਿਆ ਖੰਭੇ ਖੁੰਭੇ ਜ਼ਿਆਦਾ ਟੁੱਟ ਗਏ ਮਸਾਂ ਕੱਲ੍ਹ ਲਾਈਟ ਲਿਆਂਦੀ ਆ ਜਨਰੇਟਰ ਜਨੂਟਰ ਚਲਾ ਕੇ ਅੱਛਾ ਸਬਜ਼ੀਆਂ ਭਰੀਆਂ ਸਾਰੀਆਂ ਮੱਛੀਆਂ ਤੇ ਉਹ ਕਦੇ ਕੋਈ ਜਿਵੇਂ ਖੇਤੀਬਾੜੀ ਮਹਿਕਮੇ ਵਾਲੇ ਖੇਤ ਆਉਂਦੇ ਆ ਸਬਜ਼ੀਆਂ ਵਗੈਰਾ ਦੇਖਣ ਜਾਂ ਕੋਈ ਉਹ ਕਰਨ ਨਹੀਂ ਖੇਤੀਬਾੜੀ ਮਹਿਕਮੇ ਵਾਲੇ ਨਹੀਂ ਕੋਈ ਆਉਂਦੇ ਹੈਗੇ ਅੱਛਾ ਜਾਂ ਬਾਗਬਾਨੀ ਮਹਿਕਮੇ ਵਾਲੇ ਜਿਹੜੀ ਮੈਡਮਾਂ ਬਰਨਾਲੇ ਉਹ ਆਈ ਆ 1-2 ਵਾਰੀ ਅੱਛਾ ਉਹ ਆਏ ਨੇ 1-2 ਵਾਰੀ ਉਹ ਆਏ ਨੇ ਠੀਕ ਹੈ ਉਹ ਪਹਿਲਾਂ ਵਾਲਾ ਵੀ ਉਹਨਾਂ ਦੇ ਥਰੂ ਹੀ ਆਪਣਾ ਪਾਸ ਹੋਇਆ ਦਾ ਸਾਰਾ ਕੁਝ ਬਾਈ ਲਖਵਿੰਦਰ ਹੁੰਦਾ ਸੀ ਮੇਰੇ ਤੋਂ ਹਨਾ ਅੱਛਾ ਅੱਛਾ ਵੀ ਜਾਣੀ ਊ ਸਰਕਾਰਾਂ ਵੱਲੋਂ ਜਿਵੇਂ ਆਪਾਂ ਕਹਿੰਦੇ ਸਰਕਾਰ ਕਹਿੰਦੀ ਆ ਵੀ ਸਬਜ਼ੀ ਨੂੰ ਪ੍ਰਮੋਟ ਕਰੋ ਹਨਾ ਤੇ ਵੀ ਨਾਲ ਜਿਹੜੇ ਆਪਣੇ ਮਜ਼ਦੂਰ ਨੇ ਇਹਨਾਂ ਨੂੰ ਕੰਮ ਮਿਲੂਗਾ ਉਹਦਾ ਨਹੀਂ ਕੋਈ ਉਹ ਹੋਇਆ ਨਹੀਂ ਉਹਦਾ ਨਹੀਂ ਕੋਈ ਉਹ ਹੋਇਆ ਸਰਕਾਰ ਦਾ ਇਹਨਾਂ ਚੀਜ਼ਾਂ ਕਹਿੰਦੀ ਧਿਆਨ ਹੀ ਨਹੀਂ ਕੋਈ ਇਹ ਤੁਹਾਡਾ ਆਪਦਾ ਨਿੱਜੀ ਤਜਰਬਾ ਹੋ ਚੁੱਕਿਆ ਨਿੱਜੀ ਤਜਰਬਾ ਆਪਣਾ ਜਿਵੇਂ ਹੁਣ ਆਪਾਂ ਉਹਦੀ ਉਹਦਾ ਨੁਕਸਾਨ ਹੋ ਗਿਆ ਕਿਸੇ ਮਹਿਕਮੇ ਨੂੰ ਜਾਣਕਾਰੀ ਦਿੱਤੀ ਇਹਦੇ ਬਾਰੇ ਗੱਲ ਤਾਂ ਹੈ ਜਦੋਂ ਨੂੰ ਆਪਾਂ ਮਹਿਕਮੇ ਨੂੰ ਜਾਣਕਾਰੀ ਦੇਣੀ ਹੈ ਉਦੋਂ ਨੂੰ ਤਾਂ ਸਾਰੇ ਖੀਰੇ ਨੇ ਸੁੱਕ ਜਾਣਾ ਗਾ ਅੱਛਾ ਸਾਰਾ ਕੁਝ ਖਤਮ ਹੋ ਜਾਣਾ ਇੰਦਰ ਨਹੀਂ ਫੋਨ ਵਗੈਰਾ ਕਰਕੇ ਦੱਸਿਆ ਨਹੀਂ ਬਾਗਬਾਨੀ ਵਾਲਿਆਂ ਨੂੰ ਜਿਵੇਂ ਆਪਣੇ ਤੇ ਮੈਡਮ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਉਹ ਹਨਾ ਅਖਬਾਰ 'ਚ ਵੀ ਲਵਾਤੀ ਇਹ ਤਾਂ ਉਤਨੀ ਖਬਰ ਅਖਬਾਰ 'ਚ ਵੀ ਲਵਾਤੀ ਉਰੀ ਆਇਆ ਤੂੰ ਉਰੀ ਆ ਜਾ ਨਹੀਂ ਅਖਬਾਰ 'ਚ ਵੀ ਲਵਾਈ ਆ ਬਾਗਬਾਨੀ ਮਹਿਕਮੇ ਵਾਲਿਆਂ ਨੂੰ ਮਿਲ ਲਾਂਗੇ ਵੀ ਚਲੋ ਕੋਈ ਗੱਲ ਨਹੀਂ ਉਹ ਵਧੀਆ ਨੇ ਮੈਡਮ ਇਹੋ ਜਿਹੀ ਹਾਂ ਕਿਉਂ ਗੱਲ ਕੀ ਆ ਬਾਈ ਦੇਖੋ ਹਨਾ ਵੀਡੀਓ ਦੇ ਮਾਧਿਅਮ ਰਾਹੀਂ ਜਦੋਂ ਗੱਲ ਇਹ ਸਰਕਾਰੀ ਦਰਬਾਰੇ ਜਾਣੀ ਆ ਉੱਥੇ ਗੱਲ ਕਿੱਥੇ ਹੋਊਗੀ ਮੰਨ ਲਓ ਜੇ ਆਪਣਾ ਸਿਰ ਦੁਖਦਾ ਤਾਂ ਆਪਾਂ ਡਾਕਟਰ ਕੋਲ ਤਾਂ ਆਪਾਂ ਨੂੰ ਹੀ ਜਾ ਕੇ ਦਵਾਈ ਲਿਆਉਣੀ ਪਊ ਨਾ ਹੁਣ ਵੀ ਜਿਵੇਂ ਨੁਕਸਾਨ ਹੋਇਆ ਵੀ ਘੱਟੋ ਘੱਟ ਜਿਵੇਂ ਖੇਤੀਬਾੜੀ ਮਹਿਕਮਾ ਹੋ ਗਿਆ ਬਾਗਬਾਨੀ ਮਹਿਕਮਾ ਹੋ ਗਿਆ ਜਾਂ ਆਪਣੇ ਇੱਕ ਕਿਸਾਨ ਭਲਾਈ ਵਿਭਾਗ ਹੈਗਾ ਬਰਨਾਲੇ ਹਨਾ ਵੀ ਉਹਨਾਂ ਤੱਕ ਤਾਂ ਜਾਣਕਾਰੀ ਇੱਕ ਵਾਰੀ ਜ਼ਰੂਰ ਪਹੁੰਚਾਓ ਕਿਉਂ ਜੋ ਵੀ ਜਿੰਨਾ ਵੀ ਹੋ ਸਕਿਆ ਕਿਸੇ ਹੋਰ ਤਰੀਕੇ ਇੱਧਰੋਂ ਉੱਧਰੋਂ ਜਿੰਨੀ ਵੀ ਹੋ ਸਕੀ ਉਹ ਤੁਹਾਡੀ ਹੈਲਪ ਕਰਨਗੇ ਕਿਉਂ ਆਪਣਾ ਬਰਨਾਲੇ ਵਾਲਾ ਡਿਪਾਰਟਮੈਂਟ ਬਹੁਤ ਵਧੀਆ ਆਪਣੇ ਸੰਗਰੂਰ ਬਰਨਾਲੇ ਡਿਪਾਰਟਮੈਂਟ ਨਾਲ ਮੇਰਾ ਵਾਹ ਪੈਂਦਾ ਰਹਿੰਦਾ ਹੈਗਾ ਵੀ ਵਧੀਆ ਕਿਸਾਨ ਦੀ ਗੱਲ ਸੁਣਦੇ ਆ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਪਰ ਗੱਲ ਕੀ ਹੁੰਦੀ ਹੈ ਵੀ ਕਿਸਾਨ ਨੂੰ ਖੇਤ ਛੱਡ ਕੇ ਉੱਥੇ ਜਾਣਾ ਔਖਾ ਹੈ ਨਾ ਜੇ ਕਿਤੇ ਨਾ ਕਿਤੇ ਇਹ ਗੱਲ ਹੋ ਜੇ ਸਰਕਾਰਾਂ ਵੱਲੋਂ ਵੀ ਸੰਬੰਧਿਤ ਮਹਿਕਮਿਆਂ ਨੂੰ ਫੋਨ ਕੀਤਾ ਜਾਵੇ ਬੰਦੇ ਨੇ ਫੋਨ ਕੀਤਾ ਅਤੇ ਵੀ ਨਾਲ ਦੀ ਨਾਲ ਮਹਿਕਮਾ ਆ ਕੇ ਖੇਤ 'ਚ ਚੈੱਕ ਕਰਕੇ ਜਾਵੇ ਹੈ ਨਾ ਕਿਉਂ ਸਰਕਾਰਾਂ ਨੇ ਬਕਾਇਦਾ ਗੱਡੀਆਂ ਦਿੱਤੀਆਂ ਹੋਈਆਂ ਨੇ ਬਕਾਇਦਾ ਉਹਨਾਂ ਨੂੰ ਤੇਲ ਮਿਲਦਾ ਸਾਰਾ ਕੁਛ ਉਹ ਹੁੰਦਾ ਹੈ ਨਾ ਬਿਲਕੁਲ ਤਾਂ ਬਾਈ ਇਸ ਕਰਕੇ ਜਿਹੜੇ ਆਪਣੇ ਕਿਸਾਨ ਨੇ ਨਾ ਬਾਈ ਉਹ ਨਾਰਾਜ਼ ਨਾ ਹੋਣ ਜਿਹੜੀ ਗੱਲ ਆ ਹੈ ਨਾ ਬਿਲਕੁਲ ਬਾਈ ਅਤੇ ਗੁਰਪ੍ਰੀਤ ਬਾਈ ਹੋਰ ਤੁਹਾਡਾ ਕੀ ਕਹਿਣਾ ਬਾਈ ਸਰਕਾਰ ਤੋਂ ਹੁਣ ਕੀ ਮੰਗ ਕਰਦੇ ਹੋ ਬਾਈ ਸਰਕਾਰ ਤੋਂ ਹੁਣ ਇਹੀ ਮੰਗ ਕਰਦੇ ਹਾਂ ਜੀ ਵੀ ਉਹ ਆਪਦੇ ਜਾਣੀ ਤਾਂ ਉਹ ਕਹਿੰਦੇ ਨੇ ਵੀ ਫਸਲੀ ਚੱਕਰ ਛੱਡੋ ਹਾਂ ਪਰ ਇਹ ਚੀਜ਼ਾਂ ਦੇਖ ਕੇ ਐਂ ਲੱਗਦਾ ਵੀ ਫਸਲੀ ਚੱਕਰ ਹੀ ਠੀਕ ਆ ਇਹ ਚੀਜ਼ਾਂ ਦੇਖ ਕੇ ਐਂ ਲੱਗਦਾ ਵੀ ਇੱਕ ਵਾਰੀ ਕਣਕ ਝੋਨਾ ਉਹ ਕਰਤਾ ਜੀ ਮੁੜ ਕੇ ਕੋਈ ਇਹੋ ਜਿਹਾ ਨੁਕਸਾਨ ਤਾਂ ਨਹੀਂ ਹੈਨਾ 20 ਰੁਪਏ ਕਿਲੋ ਨੂੰ ਕੱਦੂ ਨਹੀਂ ਲੈਂਦਾ ਜੀ ਕੋਈ ਬਾਕੀ ਗੱਲ ਜਿਹੜੀ ਰਹੀ ਰੇਟ ਦੀ ਜੀ ਆਪਾਂ ਕਹਿੰਦੇ ਵੀ ਸਬਜ਼ੀਆਂ ਹੁਣ ਤੁਸੀਂ ਸ਼ਿਮਲਾ ਮਿਰਚ ਸਾਡੇ ਤਾਂ ਘੱਟ ਲਾਈ ਵੀ ਹੈ ਜਿਹੜੀ ਲੋਕਾਂ ਨੇ ਲਾਈ ਤੁਸੀਂ ਦੇਖਿਆ ਰੁਪਏ ਕਿਲੋ ਜਿਵੇਂ ਭੈਣੀ ਵਾਗੇ ਤੇ ਲਾਈ ਵੀ ਆ ਬਿਲਕੁਲ ਸਾਡੇ ਕੋਲੇ ਕਿਸਾਨ ਉਹਦੇ 8 ਕਿੱਲੇ ਸ਼ਿਮਲਾ ਮਿਰਚ ਦੇ ਲਾਏ ਵੇ ਸੀਗੇ ਠੀਕ ਹੈ ਉਹ ਇੱਕ ਵਾਰੀ ਮੰਡੀ 'ਚ ਲੈ ਕੇ ਗਿਆ ਉਹਨੂੰ ਲੇਬਰ ਦਾ ਇੰਨਾ ਖਰਚਾ ਪੈ ਗਿਆ ਉਹਨੇ ਰੇੜੂਏ ਦੇ ਵਿੱਚ ਬੁਲਾਤਾ ਪਿੰਡ 'ਚ ਕਹਿੰਦਾ ਵੀ ਸ਼ਿਮਲਾ ਮਿਰਚ ਵੀ 4-5 ਪਿੰਡਾਂ 'ਚ ਵੀ ਤੋੜ ਕੇ ਲੈ ਜਾਓ ਤੁਸੀਂ ਠੀਕ ਹੈ ਉਹ ਕਹਿੰਦਾ ਇਦੂ ਤਾਂ ਐਂ ਪੁੰਨ ਕਰਿਆ ਚੰਗਾ ਐਂ ਪੁੰਨ ਕਰਿਆ ਖਰਚੇ ਨਾਲ ਬਿਲਕੁਲ ਬਿਲਕੁਲ ਬਾਈ ਉਹ ਗੱਲ ਬਾਈ ਆਹ ਕੱਦੂ ਪਏ ਨੇ ਦੇਖੋ ਇਦੂ ਦਾ ਮੱਝਾਂ ਨੂੰ ਅਸੀਂ ਪਾ ਦਿੰਦੇ ਹਾਂਗੇ 2 ਰੁਪਏ ਕਿਲੋ ਵੱਡੇ ਕਰਕੇ ਤੋੜਦੇ ਹਾਂ ਅਸੀਂ ਤਾਂ
खेती कनी ध्यान देना पवे है ना। बिलकुल बी सो ठीक है बी जी है ते असीं बई कोशिश कीते आ वी बई दी जिहड़ी आवाज़ आ सरकारां तक जावे जां होर भी कोई प्राइवेट महकमे आ भी जां कोई प्राइवेट संस्था आपां कह दईए भी जिहड़ी किसानी नूं बचाउणा चाहुंदी हैगी तां उह बई होरां नाल जरूर संपर्क करे। ते गुरप्रीत बई इक वारी मोबाइल नंबर बोल दो बई तुहाडा। बई जी अपना मोबाइल 94655 42700 पूरा। ठीक है 94655 42700 ਯਾਨੀ ਕਿ 700 ਪੂਰਾ 42 ਲਿਖ ਕੇ 7 ਤੋਂ ਦੂਆ 2 ਜ਼ੀਰੋ ਆ ਅਤੇ ਬਾਈ ਦਾ ਇਹ ਨੰਬਰ ਹੈਗਾ ਅਤੇ ਬਾਈ ਹੋਰਾਂ ਦਾ ਪਿੰਡ ਗੁੰਮਟੀ ਆ ਜਿਹੜਾ ਬਰਨਾਲਾ ਅਤੇ ਸ਼ੇਰਪੁਰ ਦੇ ਲਵੇ ਪਿੰਡ ਪੈ ਜਾਂਦਾ ਹੈ। ਭੈਣੇ ਤੁਸੀਂ ਨਾ ਇੱਥੇ ਬਾਈ ਕੋਲ ਮਜ਼ਦੂਰੀ ਕਰਦੇ ਹੋਗੇ ਹੈ ਨਾ ਅਤੇ ਆਹ ਸਾਰਾ ਹੁਣ ਤਾਂ ਜੇ ਆਖੀਏ ਵੀ ਪੌਲੀ ਹਾਊਸ ਜਿਵੇਂ ਖਤਮ ਹੀ ਹੋ ਗਿਆ ਦੇਰੀ ਨਾਲ ਹੈ ਨਾ। ਹਾਂਜੀ ਖਤਮ ਹੋ ਗਿਆ ਜਿਵੇਂ। ਅਤੇ ਬਾਈ ਕੋਲ ਹੀ ਕੰਮ ਕਰਦੇ ਹੋ? ਹਾਂਜੀ ਸਾਨੂੰ 4 ਸਾਲ ਲੱਗ ਗਏ। 4 ਸਾਲ ਹੋ ਗਏ। ਹਾਂਜੀ ਤੇ ਖੀਰੇ ਦਾ ਫਿਰ ਕਿਵੇਂ ਕੀ ਸੋਚਿਆ ਪਿਆ ਸੀਗਾ ਵੀ ਖੀਰੇ ਤੋਂ ਸੋਚਿਆ ਹੋਇਆ ਸੀ ਵੀ ਅਸੀਂ ਜਿਹਦਾ ਦੇਣਾ ਲੈਣਾ ਉਹ ਵੀ ਦਵਾਂਗੇ ਅਸੀਂ ਮਿਹਨਤ ਮਜ਼ਦੂਰੀ ਕਰਕੇ ਕੰਮ ਕਰਕੇ ਵੀ ਅਸੀਂ ਪੂਰੇ ਕਰਾਂਗੇ। ਹੁਣ ਸਾਡਾ ਖਰਚਾ ਵੀ ਨਹੀਂ ਪੂਰਾ ਹੋ ਰਿਹਾ। ਖਰਚਾ ਵੀ ਨਹੀਂ ਪੂਰਾ ਹੋ ਰਿਹਾ ਸਾਡਾ ਬੁਰਾ ਹਾਲ ਹੋ ਰਿਹਾ। ਤੇ ਬੱਚਿਆਂ ਦਾ ਕਿਵੇਂ ਘਰੇ ਰੋਟੀ ਟੁੱਕ ਦਾ ਫਿਰ? ਵੀ ਖਰਚਾ ਹੁਣ ਪੱਲੇ ਰੋਟੀ ਵੀ ਖਾਂਦੇ ਆਂਗੇ ਆਹੀ ਦਿਹਾੜੀ ਆ ਸਾਡੀ ਅਸੀਂ ਵਿਹਲੇ ਬੈਠੇ ਇਹਨਾਂ ਤੋਂ ਫੜ ਫੜ ਖਾਈ ਜਾਂਦੇ ਹੁਣ ਜਿੱਦਣ ਦੀ ਹਨੇਰੀ ਆਈ ਆ ਕੰਮ ਨਹੀਂ ਸਾਡਾ ਚੱਲਿਆ। ਕੰਮ ਬੰਦ ਹੋ ਗਿਆ ਜਮੀ? ਹਾਂਜੀ ਬੰਦ ਹੋ ਗਿਆ ਜਮੀ। ਜਿਵੇਂ ਆਪਾਂ ਕਹਿ ਦਈਏ ਵੀ ਮਜ਼ਦੂਰ ਬੰਦਾ ਕਿੱਧਰ ਜਾਵੇ ਹੈ ਨਾ। ਹਾਂਜੀ ਨਾ ਅਸੀਂ ਕਿਤੇ ਹੋਰ ਮਜ਼ਦੂਰੀ ਕਰ ਸਕਦੇ ਹਾਂ ਅਸੀਂ ਇੱਥੇ ਰਹਿੰਦੇ। ਇੱਥੇ ਕੰਮ ਕਰਦੇ ਹੋ? ਹਾਂਜੀ ਇੱਥੇ ਰਹਿੰਦੇ ਸਾਡੇ ਪੱਲੇ ਉਸ ਸਮੇਂ ਦਾ ਖਰਚਾ ਪੈ ਰਿਹਾ। ਬਾਹਲਾ ਔਖਾ ਕਦੇ ਕਦੇ ਯਾਦ ਕਰਕੇ ਭੁੱਬਾਂ ਨਿਕਲਦੀਆਂ ਹੋਣਗੀਆਂ ਜਦੋਂ ਜਿੱਦਣ ਹਨੇਰੀ ਆਈ ਆ ਰਾਤ ਨੂੰ ਇੰਨਾ ਉਹ ਕੀਤਾ ਇਹ ਮੈਨੂੰ ਕਹਿੰਦਾ ਵੀ ਤੂੰ ਕਿਉਂ ਉਹ ਕਰਦੇ? ਮੈਂ ਆਪਣਾ ਤਾਂ ਇਹੀ ਰੁਜ਼ਗਾਰ ਚੱਲਦਾ ਆਪਾਂ ਤਾਂ ਇਹਦੇ ਸਿਰਤੀ ਹਾਂ। ਹਾਂ ਜੇ ਕੋਈ ਵੱਧ ਨੁਕਸਾਨ ਹੋ ਗਿਆ ਆਪਾਂ ਕੀ ਕਰਾਂਗੇ? ਆਪਾਂ ਦੇਣੇ ਲੈਣਾ ਜਿਹੜਾ ਆਪਾਂ ਆਸਾਂ ਲਾਈਆਂ ਨੇ ਵੀ ਆਪਾਂ ਕੰਮ ਕਰਕੇ ਦੇਵਾਂਗੇ ਉਹ ਕਿੱਥੋਂ ਦੇਵਾਂਗੇ? ਬਿਲਕੁਲ ਹਾਂਜੀ ਸਾਡਾ ਚਾਰ ਹੀ ਰੱਬ ਨੇ ਉਹ ਕਰਤਾ ਬੜਾ ਵੱਡਾ ਕਹਿਰ ਕਰਤਾ ਹੈ ਨਾ। ਬੜਾ ਕਰਤਾ ਹੁਣ ਸਮਾਂ ਤੇ ਰੋਣ ਆਉਂਦਾ ਜਿੱਦਣ ਹਨੇਰੀ ਆਈ ਆ ਮੇਰਾ ਆਉਣ ਨੂੰ ਜੀ ਨਹੀਂ ਕਰਦਾ ਮੇਰਾ ਰੋਣ ਆਵੇ ਘਰੇ। ਇਹ ਮੈਨੂੰ ਕਹਿੰਦਾ ਰੋਣ ਆ ਜਿੱਦਣ ਹਨੇਰੀ ਆਈ ਮੈਂ ਹੱਥ ਬੰਨਾ ਮੈਂ ਕਿਹਾ ਆਪਣਾ ਤਾਂ ਜਿਹੜੀ ਆਪਣੀ ਮਜ਼ਦੂਰੀ ਆ ਉਹ ਵੀ ਆਪਣੀ ਖਰਾਬ ਹੋ ਜੂਗਾ ਜਿੱਥੇ ਆਪਾਂ ਰੋਜ਼ ਜਾਣਾ ਆਪਾਂ ਨੇ ਕੰਮ ਕਰਨਾ ਆਪਣਾ ਤਾਂ ਉਹ ਵੀ ਮਹਾਂ ਕੰਮ ਖਰਾਬ ਹੋ ਗਿਆ। ਇਹ ਕਹਿੰਦਾ ਆਪਾਂ ਦੁਨੀਆ ਨਾਲ ਹੀ ਹਾਂ ਮਹਾਂ ਜਦ ਆਪਾਂ ਉੱਥੇ ਫੜ ਕੇ ਆਪਾਂ ਨੇ ਖਾਣਾ ਗਾ ਉੱਥੇ ਆਪਾਂ ਨੇ ਜਾਣਾ ਮਿਹਨਤ ਕਰਨੀ ਹੈਗੀ ਆਪਣੇ ਉਹ ਵੀ ਮਹਾਂ ਰੱਬ ਨੇ ਜਮੀ ਉਹ ਕਰਤੀ। ਬਿਲਕੁਲ ਬੜਾ ਧੱਕਾ ਕਰਤਾ ਬੜਾ ਧੱਕਾ ਹੋਇਆ ਜੀ। ਕਰੀਏ ਕਿ ਜਿੱਦਾਂ ਹਨੇਰੀ ਆਈ ਆ ਇਹ ਮੁੰਡਾ ਵੀ ਮੇਰੇ ਕੋਲ ਦੀ ਲੰਘੇ ਮੈਂ ਕਿਹਾ ਅੱਗੇ ਮੈਨੂੰ ਗੁਰਪ੍ਰੀਤ ਬੁਲਾ ਕੇ ਲੰਘਦਾ ਮਹਾਂ ਇਹ ਵੀ ਉਦਾਸ ਹੋਇਆ ਜਾਂਦਾ ਇਹਦੇ ਚਾਚਾ ਬੋਲਦਾ ਮੈਨੂੰ ਕਹਿੰਦਾ ਆਪਣਾ ਤਾਂ ਕੰਮ ਖਰਾਬ ਹੋ ਗਿਆ। ਮੈਂ ਕਿਹਾ ਗੁਰਪ੍ਰੀਤ ਨੇ ਮੇਰੇ ਨਾਲ ਗੱਲ ਨਹੀਂ ਕਰੀ ਮੈਂ ਘਰੇ ਜਾ ਕੇ ਕਿਹਾ ਮਹਾਂ ਉਹ ਤਾਂ ਬੋਲੀ ਉਸੇ ਤਾਂ ਸਾਰਾ ਢਹਿ ਗਿਆ ਸਾਰਾ ਢਹਿ ਗਿਆ ਸਾਰਾ ਢਹਿ ਗਿਆ ਆਉਂਦਿਆਂ ਨੂੰ ਜਦ ਦੇਖਿਆ ਸਾਰੇ ਕਰੇਲੇ ਖਰਾਬ ਹੋ ਗਏ। ਕਰੇਲੇ ਵੀ ਜਮਾਂ ਹੋ ਗਏ ਖਰਾਬ ਹੋ ਗਏ ਕੱਲ ਚਾਰ ਚਾਰ ਜਾਣਿਆਂ ਨੇ ਅਸੀਂ ਚੱਕ ਚੱਕ ਤੋੜੇ ਨੇ। ਅੱਛਾ ਹਾਂਜੀ ਸਾਰੇ ਪਹਿਲਾਂ ਖਰਾਬ ਹੋ ਗਏ ਸਾਰੇ ਉਹ ਛਿੱਟੇ ਨੇ ਅਸੀਂ ਤੋੜ ਕੇ ਬੜਾ ਪੱਲਿਓਂ ਪੈ ਗਿਆ ਕੰਮ ਹੈ ਪੱਲਿਓਂ ਪੈ ਗਿਆ। ਹੁਣ ਕਰੀਏ ਕਿ ਇਹਨਾਂ ਤੋਂ ਲੈ ਜਾਣੇ 5000 ਵੀ ਲੈ ਜਾਣੇ ਫੜ ਕੇ 10 ਵੀ ਲੈ ਜਾਣੇ ਕਿ ਖਾ ਲੈਣੇ ਹੁਣ ਕਈ ਦਿਨ ਹੋ ਗਏ ਹਨੇਰੀ ਆਈ ਨੂੰ। ਹੁਣ ਐ ਹੁੰਦਾ ਵੀ ਜਦੋਂ ਪਹਿਲਾਂ ਵੀ ਜਦੋਂ ਕੰਮ ਚੱਲੀ ਜਾਂਦਾ ਸੀ ਹਨਾ ਉਦੋਂ ਉਹ ਕਰੀ ਜਾਂਦਾ ਸੀ। ਬਿਲਕੁਲ ਮੇਰਾ ਤਾਂ ਇੱਥੇ ਘਰ ਬਣਿਆ ਹੋਇਆ ਸਾਡਾ ਤਾਂ ਅਸੀਂ ਤਾਂ ਦਿਨ ਵੀ ਆਉਣਾ ਰਾਤ ਵੀ ਆਉਣਾ ਸਾਨੂੰ ਤਾਂ ਆਸ ਹੈ ਇਹਨਾਂ ਦੀ ਵੀ ਅਸੀਂ ਤਾਂ ਇਹਨਾਂ ਦੀ ਜਾਣਾ ਸਾਡੀ ਮਿਹਨਤ ਵੀ ਰੱਬ ਨੇ ਉਹ ਕਰਤੀ। ਬਿਲਕੁਲ ਹਾਂਜੀ ਰੱਬ ਨੇ ਬੜੀ ਵੱਡੀ ਗਰੀਬ ਮਾਰ ਕਰਤੀ ਹਨਾ ਬੜੀ ਉਹ ਕਰਿਆਗਾ ਵੀ ਪਤਾ ਨਹੀਂ ਕੀ ਹੋ ਗਿਆ। ਬਿਲਕੁਲ ਬਾਈ ਆ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਬਾਈ ਹੋਣੀ ਕਿਵੇਂ ਰੌਣਕਾਂ ਮੂੰਹ ਕਰੀ ਖੜੇ ਨੇ ਹਨਾ। ਤੇ ਬਿਲਕੁਲ ਜੀ ਤੇ ਨਾਲ ਮੇਰੇ ਬਾਈ ਹੁਣ ਕਿਸਾਨ ਵੀਰ ਆ ਬਾਈ ਗੁਰਪ੍ਰੀਤ ਇਹਨਾਂ ਨਾਲ ਗੱਲਬਾਤ ਕਰ ਦਿਆਂਗੇ। ਤੇ ਗੁਰਪ੍ਰੀਤ ਬਾਈ ਜੇ ਆਪਾਂ ਕਹੀਏ ਵੀ ਇੱਕ ਰੋਣ ਨੂੰ ਜੀ ਨਹੀਂ ਕਰਦਾ ਹੋਣਾ ਹਨਾ ਹੋਰ ਬਾਈ ਜੀ ਰੋਣ ਨੂੰ ਬਸ ਇੱਕ ਐਂ ਵੀ ਰੋਂਦੇ ਆ ਤਾਂ ਪਹਿਲਾਂ ਲੋਕ ਪਹਿਲਾਂ ਟਿੱਚਰਾਂ ਕਰੀ ਜਾਂਦੇ ਸੀ ਲੋਕ ਵੀ ਤੁਸੀਂ ਕਿਹੋ ਜਿਹੇ ਕੰਮ ਕਰਨਾ ਵੀ ਤੂੰ ਬਾਹਰੇ ਵਗ ਜਾ ਵਗ ਜਾ। ਅੱਛਾ ਬਾਈ ਪਰ ਹੁਣ ਜਿਵੇਂ ਤੈਨੂੰ ਦੱਸਿਆ ਲੇਬਰ ਵਾਲਿਆਂ ਕਰਕੇ ਆਪਣੇ ਲੇਬਰ ਵਾਲੇ ਵੀ ਆਪਣੇ ਸਾਰਾ ਕੁਛ ਨੇ ਇਹਨਾਂ ਦੇ ਸਿਰ 'ਤੇ ਚੱਲਦਾ। ਹਾਂ ਵੀ ਬੜਾ ਜ਼ਿਆਦਾ ਔਖਾ ਕੰਮ ਹੋ ਗਿਆ ਹਨਾ ਬਹੁਤ ਜ਼ਿਆਦਾ ਹੋ ਗਿਆ ਜੀ ਔਖਾ ਨੁਕਸਾਨ। ਕਿਸੇ ਕੋਈ ਆਹ ਬਾਂਹ ਫੜੀ ਆ ਕਿਸੇ ਨੇ ਕੋਈ ਉਹ ਕਰਿਆ ਹੋਵੇ? ਨਹੀਂ ਬਾਂਹ ਤਾਂ ਜੀ ਹਜੇ ਤੱਕ ਕੋਈ ਫੜੀ ਨਹੀਂ ਅੱਜ ਤੱਕ। ਉੱਤੋਂ ਮੈਨੂੰ ਲੱਗਦਾ ਵੀ ਜੇ ਪਿੰਡ 'ਚ ਵੀ ਕਿਸੇ ਕੋਲ ਗੱਲ ਕਰਦੇ ਹੋਵੋਗੇ ਤਾਂ ਬੰਦਾ ਟਿੱਚਰਾਂ ਕਰਦੇ ਹੋਣਗੇ ਹਨਾ। ਟਿੱਚਰਾਂ ਕਰਦੇ ਨੇ ਬਾਈ ਜੀ ਪਹਿਲਾਂ ਵੀ ਟਿੱਚਰਾਂ ਕਰਦੇ ਸੀ ਅਗਲਾ ਕਹਿੰਦਾ ਵੀ ਇਹ ਸਬਜ਼ੀਆਂ ਲਾਉਂਦੇ ਨੇ ਐਂ ਕਰਦੇ ਨੇ ਖਾਣਾ ਕਰਦੇ ਪਰ ਆਪਾਂ ਇੱਕ ਚੀਜ਼ ਰੱਖਦੇ ਸੀ ਵੀ ਰੇਟ ਚਾਹੇ ਨਾ ਰਹੇ ਆਪਾਂ ਕੁਆਲਿਟੀ ਬਣਾਉਣ ਦਾ ਇੱਕ ਜਜ਼ਬਾ ਰੱਖਦੇ ਹਾਂ ਵੀ ਜਿਹੜੀ ਕੁਆਲਿਟੀ ਆਪਾਂ ਸਬਜ਼ੀ ਦੀ ਬਣਾ ਦਾਂਗੇ। ਹਾਂ ਬਾਈ ਆਪਣੇ ਕਹਿੰਦੇ ਕਹਾਉਂਦੇ ਏਰੀਏ 'ਚ ਬਣਦੀ ਨਹੀਂ ਬਰਨਾਲਾ ਦੀ ਮੰਡੀ ਵੀ ਫਿਰ ਵੀ ਪੂਰੀ ਆਪਦਾ ਜੇ ਗੱਲ ਕਰੀਏ ਵੀ ਬਾਈ ਮਿਹਨਤ ਨਾਲ ਕਰ ਰਹੇ ਹੋ ਕੰਮ ਹਨਾ। ਹਾਂਜੀ ਬਾਈ ਬਿਲਕੁਲ ਬਾਈ ਤੇ ਹੁਣ ਬਾਈ ਕੀ ਸੋਚਿਆ ਵੀ ਇੱਥੋਂ ਕੰਮ ਛੱਡ ਕੇ ਬਾਹਰ ਜਾਣਾ? ਬਾਈ ਜੀ ਪਹਿਲਾਂ ਅਸੀਂ ਫੈਸਲਾ ਲਿਆ ਸੀਗਾ ਪੌਲੀ ਹਾਊਸ ਲਾਉਣ ਦਾ ਵੀ ਚਲੋ ਲੋਕ ਕਹਿੰਦੇ ਨੇ ਬਾਹਰੇ ਜਾਈਏ ਬਾਹਰੇ ਜਾਈਏ ਅਸੀਂ ਇੱਥੇ 40 ਲੱਖ ਰੁਪਈਆ ਲਾ ਕੇ ਇੱਥੇ ਵੀ
ਆਪ ਕੰਮ ਕਰਕੇ ਦਿਖਾਈ ਵੀ ਇੱਥੇ ਆਪਦੇ ਮਾਂ ਪਿਓ ਕੋਲੇ ਰਹਾਂਗੇ ਹੈ ਮਾਂ ਪਿਓ ਕੋਲੇ ਰਹਾਂਗੇ ਆਪਦੀ ਧਰਤੀ ਤੇ ਆਪਦੀ ਜ਼ਮੀਨ 'ਚ ਤਾਂ ਹਰ ਵਕਤ ਰਹਿਣਾਂਗੇ ਬਿਲਕੁਲ ਬਾਈ ਵੀ ਉੱਥੇ ਕਿਸੇ ਦੇ ਥੱਲੇ ਰਹਿ ਕੇ ਕੰਮ ਕਰਨਾ ਗਾ ਉਰੇ ਆਪਣੇ ਕੋਲੇ 10 ਮਜ਼ਦੂਰ ਕੰਮ ਕਰਦੇ ਨੇ ਉਹਨਾਂ ਦਾ ਰੁਜ਼ਗਾਰ ਚੱਲਦਾ ਕੱਲੋ ਚਲੋ ਸਾਡੇ ਹੀ ਨਹੀਂ ਇਕੱਲਾ ਇਹਦੇ ਨਾਲ ਘੱਟੋ ਘੱਟ 10 ਘਰਾਂ ਦਾ ਹੋਰ ਵੀ ਮਜ਼ਦੂਰਾਂ ਨੂੰ ਵੀ ਰੁਜ਼ਗਾਰ ਮਿਲਦਾ ਬਾਈ ਹੈ ਨਾ ਜਿਹੜੇ ਕਿਸਾਨ ਮਜ਼ਦੂਰ ਦੀ ਸਾਂਝ ਆ ਗਈ ਉਹ ਬਣੀ ਰਹਿੰਦੀ ਨਵੀਂ ਚੀਜ਼ ਕਰਦੇ ਆ ਕੋਈ ਖੁਸ਼ੀ ਮਿਲਦੀ ਆ ਪਰ ਇਹੋ ਜਿਹਾ ਕੁਝ ਦੇਖ ਕੇ ਤਾਂ ਵੀ ਹੁਣ ਸੋਚੇਗਾ ਵੀ ਬਾਹਰੇ ਜਾਣਾ ਹੀ ਠੀਕ ਹੈਗਾ ਬਾਕੀ ਗੱਲ ਕਦੇ ਕਦੇ ਖਿਆਲ ਆਉਂਦਾ ਵੀ ਇਹਨੂੰ ਪੱਟ ਦਈਏ ਜਾਂ ਕਿਵੇਂ ਵੀ ਕੁਛ ਕਰ ਦਈਏ ਇਹਦੂ ਤਾਂ ਕਣਕ ਜੀ ਦੀ ਵੀ ਠੀਕ ਆ ਵੀ ਕੁਛ ਤਾਂ ਚਲੋ ਹੁੰਦਾ ਹੀ ਆ ਬਿਲਕੁਲ ਇੱਕ ਆਸਾਂ 'ਤੇ ਪਾਣੀ ਫਿਰ ਗਿਆ ਬਾਈ ਜਿਹੜੀ ਗੱਲ ਆ ਹੈ ਨਾ ਹਾਂਜੀ ਬਾਈ ਆਸਾਂ 'ਤੇ ਫਿਰ ਗਿਆ ਘੱਟੋ ਘੱਟ ਮੰਨ ਕੇ ਚਲੋ ਵੀ 10 ਘਰਾਂ ਦੇ ਆਸਾਂ ਰੁਜ਼ਗਾਰ ਉਹ ਵੀ ਬੰਦ ਹੋ ਗਏ ਹੈ ਨਾ ਜਿਵੇਂ ਉਹ ਸੀਗੇ ਜਿਵੇਂ ਆ ਭੈਣ ਨੇ ਦੱਸਿਆ ਵਿਚਾਰੀ ਦੇ ਮੂੰਹ 'ਚੋਂ ਘਰੋਂ ਨਹੀਂ ਸੀ ਨਿਕਲਦਾ ਵੀ ਬੰਦਾ ਕਰੇ ਤਾਂ ਹੋਰ ਕੀ ਕਰੇ ਬਾਈ ਹੈ ਨਾ ਸਾਰਾ ਕੰਮ ਬਰਬਾਦ ਹੋ ਗਿਆ ਦੋਸਤੋ ਤੁਸੀਂ ਦੇਖ ਲਓ ਕਿਵੇਂ ਆਹੀ ਪੋਲੀ ਹਾਊਸ ਜਿਹਦੇ ਵਿੱਚ ਆਮਦਨ ਸੋਚੀ ਵੀ ਸੀਗੀ ਵੀ ਵਧੀਆ ਆਮਦਨ ਹੋਊਗੀ 9 ਰੁਪਈਆਂ ਦਾ ਤਾਂ ਬਾਈ ਕਹਿੰਦਾ ਇੱਕ ਆਹ ਬੀਜ ਪੈਂਦਾ ਜਿਹੜਾ ਖੀਰੇ ਦਾ ਬੀਜ ਲਾਇਆ ਗਿਆ ਜਿਹਦਾ ਜਿਹੜਾ ਸੀਡਲੈਸ ਹੁੰਦਾ ਗਾ ਆਹ ਦੇਖ ਲਓ ਬਾਈ ਸਾਰਾ ਬਰਬਾਦ ਹੋ ਗਿਆ ਭਰਾਵੋ ਕਿਸਾਨ ਜਾਵੇ ਤਾਂ ਕਿੱਧਰ ਨੂੰ ਜਾਵੇ ਇੱਧਰ ਨੂੰ ਦੇਖ ਕੇ ਰੋਣ ਨਿਕਲਦਾ ਵੀ ਕੀ ਉਹ ਕਰੇ ਬਾਈ ਦਾ ਤਾਂ ਮਨ ਖਰਾਬ ਹੋਣਾ ਹੀ ਹੋਣਾ ਸੀਗਾ ਨਾਲ ਸਾਡਾ ਵੀ ਉਰੇ ਆ ਕੇ ਮਨ ਖਰਾਬ ਹੋ ਗਿਆ ਵੀ ਯਾਰ ਉਹ ਰੱਬਾ ਤੂੰ ਆਹ ਕੀ ਕਹਿਰ ਕਰਤਾ ਕਿਸਾਨ ਦਾ ਕਿੰਨਾ ਨੁਕਸਾਨ ਹੋ ਗਿਆ ਆਹ ਜਿਹੜੀ ਸੀਟ ਆ ਨਾ ਬਾਈ ਕਿੰਨੇ ਰੁਪਏ ਫੁੱਟ ਹੋ ਗਿਆ ਸੀਟ ਬਾਈ ਇਹ ਵੀਰੇ ਤਕਰੀਬਨ 100 ਰੁਪਏ ਦੇ ਫੁੱਟ ਪੈ ਜਾਂਦੀ ਆ 100 ਰੁਪਏ ਫੁੱਟ ਪੈ ਜਾਂਦੀ ਆ ਹਨਾ ਬਾਕੀ ਜਿਹੜਾ ਲੇਬਰ ਖਰਚਾ ਉਹ ਅੱਡ ਪੈਂਦਾ ਹੋਊਗਾ ਅੱਡ ਪੈਂਦਾ ਜੀ ਬਾਕੀ ਇਹਦਾ ਜਿਹੜਾ ਉੱਪਰਲਾ ਮਟੀਰੀਅਲ ਇਹ ਤੇ ਲੱਗਦਾ ਇਹਨੂੰ ਫਿੱਟ ਕਰਨ ਵਾਸਤੇ ਹਾਂਜੀ ਉਹ ਅੱਡ ਹੈਗਾ ਉਹ ਅੱਡ ਆ ਹਨਾ ਹਾਂ ਉਹ ਕਹਿੰਦੇ ਬੜਾ ਜ਼ਿਆਦੇ ਨੁਕਸਾਨ ਹੋ ਗਿਆ ਭਾਰੀ ਬਾਈ ਯਾਰ ਮੈਂ ਕਹਿੰਦਾ ਯਾਰ ਬੜਾ ਵੱਡਾ ਨੁਕਸਾਨ ਹੋ ਗਿਆ ਦੋਸਤੋ ਤੇ ਆਹ ਦੇਖ ਲਓ ਕਿੱਥੇ ਕਿੰਨੀ ਸੋਹਣੀ ਫਸਲ ਸੀ ਨਹੀਂ ਬਾਈ 30-35 ਦਿਨਾਂ ਤੱਕ ਹੈ ਨਾ ਹਾਂਜੀ ਇਹਦੇ ਵੀ ਫਲ ਉਤਰਨ ਲੱਗ ਜਾਂਦਾ ਫੁੱਲ ਚੱਕ ਲੈਣੇ ਸੀ ਇਹਨੇ ਹੈ ਨਾ ਨਹੀਂ ਬਾਈ 30-40 ਲੱਗ ਉਤਰਨ ਲੱਗ ਜਾਂਦਾ ਇਹੋ ਜਿਹੀ ਗਰਮੀ 30-35 ਦਿਨਾਂ ਦੀ ਹੈ ਨਾ ਹਾਂਜੀ ਹਾਂਜੀ 30-35 ਦਿਨਾਂ 'ਚ ਮੰਨ ਲਾ ਜੇ ਫੁੱਲ ਸਟਾਰਟ ਹੋ ਜਾਂਦੇ ਨੇ ਵਧੀਆ ਉਹ ਹੋ ਜਾਂਦਾ ਕਿੱਥੇ ਨਹੀਂ ਇੱਥੋਂ ਤਾਹਾਂ ਚਾੜਨਾ ਸੀ ਹੈ ਨਾ ਹਾਂਜੀ ਹਾਂ ਆਹ ਰੱਸੀਆਂ ਪਈਆਂ ਨੇ ਬਾਈ ਇਹਨਾਂ 'ਤੇ ਨੂੰ ਤਾਹਾਂ ਚਾੜਨਾ ਸੀਗਾ ਅਤੇ ਸਾਰੀ ਕਟਿੰਗ ਵਗੈਰਾ ਕਰਕੇ ਬੇਲ ਤਾਹਾਂ ਲੈ ਕੇ ਜਾਂਦੇ ਨੇ ਯਾਰ ਇੰਨੀ ਮਿਹਨਤ ਯਾਰ ਬੜਾ ਜ਼ਿਆਦਾ ਨੁਕਸਾਨ ਹੋ ਗਿਆ ਬਾਈ ਯਾਰ ਜਿਹੜਾ ਵੀ ਪਾਣੀ ਆਉਂਦਾ ਉਹਦੇ ਵਾਸਤੇ ਵੀ ਚੱਲ ਕਿਸਾਨ ਬਚਾਅ ਕਰ ਲੈਂਦਾ ਕੋਈ ਉਹ ਨਹੀਂ ਹੈ ਨਾ ਪਰ ਆਹ ਜਿਹੜੀ ਕੁਦਰਤ ਵਾਲੀ ਕਰੋਪੀ ਪੈ ਗਈ ਇਹ ਤੋਂ ਬਾਈ ਬੰਦਾ ਕਿਵੇਂ ਬਚਾਅ ਕਰੇ ਯਾਰ ਬੜਾ ਜ਼ਿਆਦਾ ਵੱਡਾ ਨੁਕਸਾਨ ਹੋ ਗਿਆ ਭਰਾਵੋ ਬੜਾ ਵੱਡਾ ਨੁਕਸਾਨ ਹੋ ਗਿਆ ਬਾਈ